1377 ਦੇ ਵਿੱਚ ਹੋਇਆ। ਉਹਨਾਂ ਤੋਂ ਤਕਰੀਬਨ 92 years afterward ਜਦ ਸਤਿਗੁਰੂ ਰਵਿਦਾਸ ਜੀ ਦੀ ਏਜ ਕੋਈ 92 ਸਾਲ ਦੇ ਲਾਗੇ ਛਾਗੇ ਸੀ ਅਤੇ ਉਦੋਂ ਸਤਿਗੁਰੂ ਨਾਨਕ ਦੇਵ ਜੀ ਦਾ ਜਨਮ ਵੀ ਹੋਇਆ, ਜਿਨ੍ਹਾਂ ਨੇ ਉਹੀ ਫਿਲਾਸਫੀ ਨੂੰ ਲੈ ਕੇ ਉਸ ਦਾ ਪ੍ਰਚਾਰ ਕੀਤਾ, ਸਾਂਝੀ ਵਾਲਤਾ ਦਾ ਪ੍ਰਚਾਰ ਕੀਤਾ। ਉਹਨਾਂ ਨੇ ਵੀ ਬਾਲਾ ਅਤੇ ਮਰਦਾਨਾ ਨੂੰ ਇੱਕ ਪਾਸੇ ਹਿੰਦੂ ਅਤੇ ਇੱਕ ਪਾਸੇ ਮੁਸਲਮਾਨ ਦੋਨਾਂ ਨੂੰ ਨਾਲ ਬਿਠਾ ਕੇ ਉਹੀ ਪ੍ਰਚਾਰ ਕੀਤਾ ਕਿ ਇਨਸਾਨੀਅਤ ਦਾ, ਬਰਾਬਰਤਾ ਦਾ, ਹਿਊਮੈਨਿਟੀ ਦਾ। ਉਹਨਾਂ ਨੇ ਜੋ ਵੀ ਆਦੇਸ਼ ਹਨ ਉਹ ਪੂਰੀ ਇਨਸਾਨੀਅਤ ਲਈ ਸਾਰੇ ਸਾਂਝੇ ਆਦੇਸ਼ ਹਨ। ਅਸੀਂ ਇੱਕ ਵਾਰੀ ਫਿਰ ਸਾਰੇ ਦੇਖਣ ਵਾਲੇ ਦੋਸਤ ਮਿੱਤਰ ਭੈਣਾਂ ਭਰਾਵਾਂ ਨੂੰ ਸਤਿਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਸ਼ੁਭ ਆਗਮਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਮੈਂ ਵੱਧਦਾ ਹਾਂ ਰਾਜ ਜੀ ਵੱਲ। ਰਾਜ ਜੀ, ਜੋ ਸਤਿਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਦਿਨ ਹੈ ਦੁਨੀਆ ਭਰ ਦੇ ਵਿੱਚ ਮਨਾਇਆ ਗਿਆ, ਆਪ ਜੀ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਰਾਜ ਜੀ? ਓਕੇ, ਥੈਂਕ ਯੂ ਭੁਪਿੰਦਰ। ਗੁਰੂ ਨਾਨਕ ਜੀ ਆਪਣੇ ਲਈ, ਇੰਡੀਅਨਸ ਲਈ one of the most important days ਹੈ, ਕਿਉਂਕਿ ਜੋ ਗੁਰੂ ਨਾਨਕ ਦਾ ਮੈਸੇਜ ਸੀਗਾ, ਜੋ ਗੁਰੂ ਰਵਿਦਾਸ ਜੀ ਦਾ ਮੈਸੇਜ ਗੁਰੂ ਨਾਨਕ ਨੇ ਉਹ ਸਾਰੇ ਫੈਲਾਇਆ, right? He told the world about what Guru Nanak, what Guru Ravidass ji, what Guru Kabir ji and many others were saying. And what were they saying? They were saying that everyone is equal, that everyone is entitled to a good life and should strive to better themselves. That's what they taught, and we have to say thank you to Guru Nanak ji, as we need to say to who followed in his path, as Guru Nanak followed in the path of Guru Ravidass ji and Guru Kabir ji and all the others followed in the path of Guru Nanak. He was the birth of something that culminated, I would say, some 70 years ago, which we will go on to further to talk about in a few minutes. ਥੈਂਕ ਯੂ ਰਾਜ ਜੀ। ਤੁਹਾਨੂੰ ਮੈਂ ਯਾਦ ਕਰਵਾਉਣਾ ਚਾਹਾਂ ਕਿ ਸਤਿਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਸੀ ਕਾਂਚੀ ਸ਼ਹਿਰ ਬਨਾਰਸ ਦੇ ਵਿੱਚ ਹੋਇਆ। ਸਤਿਗੁਰੂ ਨਾਨਕ ਦੇਵ ਜੀ ਦਾ ਜੋ ਜਨਮ ਸੀ ਉਹ ਤਲਵੰਡੀ, ਜੋ ਕਿ ਪਾਕਿਸਤਾਨ ਦੇ ਵਿੱਚ ਹੈ, ਤਲਵੰਡੀ ਸ਼ਹਿਰ ਵਿੱਚ ਹੋਇਆ, ਜਿਸ ਨੂੰ ਅੱਜ ਨਨਕਾਣਾ ਸਾਹਿਬ ਦੇ ਨਾਂ ਦੇ ਨਾਲ, ਸਤਿਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਉਹਨਾਂ ਨੇ ਪਾਕਿਸਤਾਨ ਦੇ ਵਿੱਚ ਵੀ ਪਾਕਿਸਤਾਨ ਦੇ ਲੋਕਾਂ ਨੂੰ, ਚਾਹੇ ਉਹ ਮੁਸਲਮਾਨ ਸੀ, ਉਸ ਵੇਲੇ ਤੇ ਭਾਰਤ ਇੱਕ ਹੀ ਹੋਇਆ ਕਰਦਾ ਸੀ, ਕਦੇ ਪਾਕਿਸਤਾਨ ਜਾਂ ਬੰਗਲਾਦੇਸ਼ ਨਹੀਂ ਸੀ। ਉਹਨਾਂ ਨੇ ਪੂਰੀ ਹਿਊਮੈਨਿਟੀ ਨੂੰ, ਪੂਰੀ ਦੁਨੀਆ ਨੂੰ ਇੱਕ ਜੋ ਆਦੇਸ਼ ਦਿੱਤਾ, ਉਹ ਆਦੇਸ਼ ਹੀ ਅੱਜ ਸਾਨੂੰ ਉਹਨਾਂ ਨੂੰ ਚੁੱਕ ਕੇ ਹਮੇਸ਼ਾ ਲਈ ਸਲਾਮ ਕਰਨ ਦੇ ਲਈ ਜਾਂ ਉਹਨਾਂ ਨੂੰ ਸਲੂਟ ਕਰਨ ਦੇ ਲਈ, ਜਾਂ ਜੋ ਅੱਜ ਦੀ ਸੱਚੀ ਸ਼ਰਧਾਂਜਲੀ ਹੈ, ਉਹ ਅਸੀਂ ਗੁਰੂ ਨਾਨਕ ਦੇਵ ਜੀ ਨੂੰ ਗੁਰੂ ਕਹਿ ਕੇ ਉਹਨਾਂ ਨੂੰ ਸੱਚੀ ਸ਼ਰਧਾਂਜਲੀ ਨਹੀਂ ਦੇ ਰਹੇ, ਬਲਕਿ ਪਾਕਿਸਤਾਨ ਵਿੱਚ ਰਹਿ ਰਹੇ ਲੋਕ, ਜੋ ਮੁਸਲਮਾਨ ਲੋਕ ਹਨ, ਉਹ ਵੀ ਪੀਰ ਬਾਬਾ ਨਾਨਕ ਦੇ ਨਾਮ ਦੇ ਨਾਲ ਉਹਨਾਂ ਦੇ ਗੁਰਪੁਰਬ ਮਨਾ ਰਹੇ ਹਨ। ਦੁਨੀਆ ਭਰ ਵਿੱਚ ਉਹਨਾਂ ਨਾਂ ਦੇ ਖੁਸ਼ੀਆਂ ਮਨਾ ਰਹੇ ਹਨ। ਮੈਂ ਪਹਿਲਾਂ ਮਿਸਟੇਕ ਨਹੀਂ ਕਹਿ ਰਿਹਾ ਕਿ ਕਾਂਚੀ ਦੇ ਵਿੱਚ ਜੋ ਸਤਿਗੁਰੂ ਰਵਿਦਾਸ ਜੀ ਦਾ ਜਨਮ ਹੋਇਆ, ਅਤੇ ਉਹ ਦੋ ਡਿਫਰੈਂਟ ਇਸ਼ੂ ਹਨ ਕਿ ਗੁਰੂ ਰਵਿਦਾਸ ਜੀ ਕਾਂਚੀ ਵਿੱਚ ਜਨਮੇ ਅਤੇ ਗੁਰੂ ਨਾਨਕ ਦੇਵ ਜੀ ਇੱਧਰ ਪਾਕਿਸਤਾਨ ਦੇ ਵਿੱਚ ਤਲਵੰਡੀ, ਜਿਸ ਨੂੰ ਨਨਕਾਣਾ ਸਾਹਿਬ ਵਿੱਚ ਨਨਕਾਣਾ ਸਾਹਿਬ ਦੇ ਨਾਲ ਜਾਣਿਆ ਹੈ, ਉੱਥੇ ਜਨਮੇ। ਮੈਂ ਤਾਸ਼ ਨੂੰ ਕਹਾਂਗਾ ਕਿ ਜੋ ਗੁਰੂ ਨਾਨਕ ਦੇਵ ਜੀ ਦਾ ਇੱਕ ਆਦੇਸ਼ ਸੀ, ਜੇ ਸੋ ਚੰਦਾ ਉਗਵੇ ਸੂਰਜ ਚੜੇ ਹਜ਼ਾਰ, ਇੱਤੇ ਚਾਨਣ ਹੁੰਦਿਆਂ ਗੁਰਬਿਨ ਕੋਰ ਅੰਧਾਰ। ਅਸੀਂ ਬਾਰ-ਬਾਰ ਗੱਲ ਕਰਿਆ ਕਰਦੇ ਹਾਂ ਕਿ ਗੁਰੂ, ਟੀਚਰ, ਜਿਸ ਦੀ ਟੀਚਿੰਗ ਨੂੰ ਲੈ ਕੇ ਅਸੀਂ ਜ਼ਿੰਦਗੀ ਦੇ ਵਿੱਚ ਸਫਲ ਹੁੰਦੇ ਹਾਂ, ਜਾਂ ਜੋ ਵੀ ਜ਼ਿੰਦਗੀ ਦੇ ਵਿੱਚ ਅਸੀਂ ਅਚੀਵ ਕਰਨਾ ਚਾਹੁੰਦੇ ਹਾਂ ਉਹ ਅਚੀਵ ਕਰਦੇ ਹਾਂ, ਉਹ ਤਦ ਹੀ ਕੀਤਾ ਜਾ ਸਕਦਾ ਹੈ ਅਗਰ ਸਾਨੂੰ ਕੋਈ ਸੱਚਾ ਗੁਰੂ ਮਿਲ ਜਾਂਦਾ ਹੈ। ਅਤੇ ਗੁਰੂ ਨਾਨਕ ਦੇਵ ਜੀ ਨੇ ਬਹੁਤ ਹੀ ਦੁਨੀਆ ਨੂੰ ਆਦੇਸ਼ ਦਿੱਤੇ, ਅਤੇ ਅਸੀਂ ਸਮੁੱਚੀ ਦੁਨੀਆ ਨੂੰ ਉਹਨਾਂ ਦੇ ਗੁਰਪੁਰਬ ਦੀ, ਉਹਨਾਂ ਦੇ ਸ਼ੁਭ ਆਗਮਨ ਦੀ ਲੱਖ ਲੱਖ ਵਧਾਈ ਦਿੰਦੇ ਹਾਂ। ਤਾਸ਼ਾ ਜੀ। Guru Nanak Dev Ji was born in Pakistan in 1469. Guru Ravidass Ji was 92 years his senior. Guru Nanak Dev Ji left us with those teachings, the exact same teachings that Guru Ravidass Ji did, so that of humanity and equality. I would just like to tell a little story about Guru Nanak Ji. Guru Nanak used to bathe in a river not too far from his home where he lived, and one day he went away for 3 days, and he didn't come back home, and his friends and family started to become a bit worried and became a bit anxious and started to wonder where Guru Nanak Ji was. 3 days later he returned,
and his family and friends asked where he was, what he was doing, and he said he just sat by the river and he was in a trance for 3 days. He was meditating, and upon his return he wrote Ek Onkar. Ek Onkar means one God. So there's two words, Ek Onkar, one God. Although they seem like two very small words, when we have a look at the meaning behind those words, we begin to understand why he was there for 3 days and why it took him 3 days to find those very important words, one God, Ek Onkar. Guru Nanak Dev Ji said that God is our Father, so we are his children, and above and beyond all, God will treat everybody equally, and this is exactly what Guru Ravidass Ji has taught us. This is exactly what Guru Nanak has taught us, that everybody if God treats us equally, then we should treat those equally. So the idea behind Ek Onkar is that we are all equal, we're equally loved by God, no matter which religion we choose to follow. Thank you, Natasha ji. Clear definition di Natasha ne. Ek Onkar. ਅਸੀਂ ਸਾਰੇ ਇਸ ਚੀਜ਼ ਨਾਲ ਐਗਰੀ ਕਰਦੇ ਹਾਂ ਕਿ ਦੇਰ ਇਜ਼ ਓਨਲੀ ਵਨ ਗੋਡ, ਭਾਵੇਂ ਮੁਸਲਮਾਨ ਹੋਈਏ, ਭਾਵੇਂ ਸਿੱਖ ਹੋਈਏ, ਹਿੰਦੂ ਹੋਈਏ, ਕ੍ਰਿਸਚਨ ਹੋਈਏ, ਅਸੀਂ ਹਮੇਸ਼ਾ ਹੀ ਕਿਹਾ ਕਰਦੇ ਹਾਂ ਦੇਰ ਇਜ਼ ਓਨਲੀ ਵਨ ਗੋਡ। ਪਰ ਫਿਰ ਵੀ ਅਸੀਂ ਜਿਸ ਪ੍ਰੋਫਿਟ ਨੂੰ, ਜਿਸ ਗੁਰੂ ਨੂੰ, ਜਿਸ ਪੀਰ ਪੈਗੰਬਰ ਨੂੰ ਅਸੀਂ ਫੋਲੋ ਕਰਦੇ ਹਾਂ, ਉਸ ਦੇ ਨਾਂ 'ਤੇ ਹੀ ਅਸੀਂ ਜਾਣ ਜਾਂਦੇ ਹਾਂ। ਗੁਰੂ ਰਵਿਦਾਸ ਦੀ ਫਿਲਾਸਫੀ ਨੂੰ ਫੋਲੋ ਕਰਨ ਵਾਲੇ ਆਪਣੇ ਆਪ ਨੂੰ ਰਵਿਦਾਸੇ ਕਹਾਉਂਦੇ ਹਨ। ਇਸ ਤਰ੍ਹਾਂ ਹੀ ਕ੍ਰਾਈਸਟ ਦੀ ਫਿਲਾਸਫੀ ਨੂੰ ਫੋਲੋ ਕਰਨ ਵਾਲੇ ਆਪਣੇ ਆਪ ਨੂੰ ਕ੍ਰਿਸਚਨ ਕਹਾਉਂਦੇ ਹਨ। ਬੁੱਧ ਦੀ ਫਿਲਾਸਫੀ ਨੂੰ ਫੋਲੋ ਕਰਨ ਆਪਣੇ ਨੂੰ ਬੁੱਧਿਸਟ ਕਹਾਉਂਦੇ ਹਨ। ਇਸੇ ਤਰ੍ਹਾਂ ਹੀ ਜਿਸ ਮਹਾਂਪੁਰਖ ਦੀ ਅਸੀਂ ਫਿਲਾਸਫੀ ਨੂੰ ਫੋਲੋ ਕਰਦੇ ਹਾਂ, ਅਸੀਂ ਉਸੇ ਹੀ ਪਰਿਵਾਰ ਦੇ ਨਾਲ, ਉਸੇ ਹੀ ਸਮਾਜ ਦੇ ਨਾਲ ਅਸੀਂ ਜਾਣੇ ਜਾਂਦੇ ਹਾਂ। ਪਰ ਕਿਸੇ ਨੇ ਵੀ ਵੱਖਰੇ ਧਰਮ ਦੀ ਕੋਈ ਨੀਂਹ ਨਹੀਂ ਰੱਖੀ। ਜੋ ਇੱਕ ਧਰਮ ਹੈ ਜਾਂ ਇੱਕ ਰਿਲੀਜਨ ਹੈ, ਉਹ ਸਾਰਿਆਂ ਲਈ ਸਾਂਝੇ ਹੁੰਦੇ ਹਨ। ਉਹਨਾਂ ਵਿੱਚ ਕਦੇ ਵੀ ਕਿਸੇ ਨਾਲ ਕੋਈ ਡਿਫਰੈਂਸ ਨਹੀਂ ਕੀਤਾ ਜਾਂਦਾ, ਕਿਸੇ ਦੇ ਨਾਲ ਕੋਈ ਮਤਭੇਦ ਨਹੀਂ ਕੀਤਾ ਜਾਂਦਾ। ਪਰ ਕੁਛ ਲੋਕ ਧਰਮ ਦੇ ਨਾਂ 'ਤੇ ਆਪਸ ਦੇ ਵਿੱਚ ਵੰਡੀਆਂ ਪਾਉਂਦੇ ਰਹਿੰਦੇ ਹਨ, ਡਿਵੀਜ਼ਨਸ ਪਾਉਂਦੇ ਰਹਿੰਦੇ ਹਨ, ਆਪਸ ਦੇ ਵਿੱਚ ਇੱਕ ਦੂਸਰੇ ਨਾਲ ਫਰਕ ਕਰਦੇ ਰਹਿੰਦੇ ਹਨ। ਉਹੀ ਫਰਕ ਜੋ ਅਸੀਂ ਅੱਜ ਗੱਲ ਕਰਨ ਜਾ ਰਹੇ ਹਾਂ ਕੌਂਸਟੀਟਿਊਸ਼ਨ ਡੇ 'ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਉਹਨਾਂ ਸਾਰੀਆਂ ਹੀ ਗੱਲਾਂ ਨੂੰ ਕਨਕਲੂਡ ਕਰਕੇ ਬਾਬਾ ਸਾਹਿਬ ਜੀ ਨੇ ਜੋ ਇੱਕ ਪੋਲੀਟੀਕਲ ਗ੍ਰੰਥ ਲਿਖਿਆ ਜਿਸ ਨੂੰ ਕੌਂਸਟੀਟਿਊਸ਼ਨ ਕਿਹਾ ਜਾਂਦਾ ਹੈ, ਉਸ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਨੂੰ ਲਿਖ ਦਿੱਤਾ। ਪਰ ਸਾਡੀ ਬਦਕਿਸਮਤੀ ਇਹ ਰਹੀ ਹੈ ਹਾਲੇ ਤੱਕ ਵੀ ਕਿ ਅਸੀਂ ਅੱਜ ਤੱਕ ਵੀ ਉਹਨਾਂ ਗੱਲਾਂ ਨੂੰ ਸਹੀ ਤਰ੍ਹਾਂ ਫੋਲੋ ਨਹੀਂ ਕਰਦੇ। ਭਾਵੇਂ ਮੋਰ ਦੈਨ 70 ਈਅਰ ਹੋ ਗਏ ਹਨ ਇਸ ਚੀਜ਼ 'ਤੇ ਜਦੋਜਦ ਕਰਦੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ, ਜਿਨ੍ਹਾਂ ਨੂੰ ਇੱਕ ਕੌਂਸਟੀਟਿਊਸ਼ਨ ਦੇ ਆਰਕੀਟੈਕਟ ਜਾਂ ਫਾਦਰ ਆਫ ਕੌਂਸਟੀਟਿਊਸ਼ਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਉਹਨਾਂ ਨੇ ਪੂਰੀ ਜ਼ਿੰਦਗੀ ਦੇ ਸਟਰਗਲ ਤੋਂ ਬਾਅਦ ਦੇ ਵਿੱਚ ਇੱਕ ਇਹੋ ਜਿਹਾ ਭਾਰਤ ਦਾ ਸੰਵਿਧਾਨ ਲਿਖਿਆ ਜਿਸ ਵਿੱਚ ਹਰ ਇੱਕ ਨੂੰ ਇਨਸਾਫ ਦੀ ਉਹਨਾਂ ਨੇ ਮੰਗ ਕੀਤੀ, ਹਰ ਇੱਕ ਨੂੰ ਆਜ਼ਾਦੀ ਦੀ ਗੱਲ ਕੀਤੀ, ਹਰ ਇੱਕ ਦੇ ਲਈ ਉਹਨਾਂ ਨੇ ਬਰਾਬਰਤਾ ਦੀ ਗੱਲ ਕੀਤੀ, ਹਰ ਇੱਕ ਦੇ ਲਈ ਉਹਨਾਂ ਨੇ ਇੱਕ ਭਾਈਚਾਰੇ ਦੀ ਗੱਲ ਕੀਤੀ। ਇਹੀ ਗੱਲਾਂ ਸਾਨੂੰ ਸਾਰੇ ਧਰਮ ਸਿਖਾਉਂਦੇ ਹਨ। ਪਰ ਧਰਮ ਦੀ ਗੱਲ ਕਰਦੇ ਹਨ, ਧਰਮ ਨੂੰ ਜੋ ਫੈਲਾਉਂਦੇ ਹਨ, ਉਹ ਸਾਡੇ ਵਿੱਚ ਡਿਵੀਜ਼ਨਸ ਪਾਉਂਦੇ ਰਹਿੰਦੇ ਹਨ। ਗੱਲ ਕਰਦੇ ਹਾਂ ਅੱਜ ਜੋ ਕੌਂਸਟੀਟਿਊਸ਼ਨ ਡੇ ਹੈ, ਸੰਵਿਧਾਨ ਦਾ ਦਿਵਸ ਹੈ। ਇਹ ਅੱਜ ਦੇ ਦਿਨ ਬਾਬਾ ਸਾਹਿਬ ਅਤੇ ਉਹਨਾਂ ਦੀ ਟੀਮ ਨੇ ਸੰਵਿਧਾਨ ਨੂੰ ਕੰਪਲੀਟ ਕਰਕੇ ਅਤੇ ਉਹ ਐਕਸੈਪਟ ਕਰ ਲਿਆ ਗਿਆ ਸੀ ਅਤੇ ਉਸ ਨੂੰ 26 ਜਨਵਰੀ 1950 ਨੂੰ 2 ਮਹੀਨੇ ਬਾਅਦ ਦੇ ਵਿੱਚ ਉੱਥੋਂ ਦੀ ਜੋ ਪਬਲਿਕ ਸੀ ਉਹਨਾਂ ਨੂੰ ਫੋਲੋ ਕਰਨਾ ਜਾਂ ਉਸ ਨੂੰ ਰੂਲ ਕਰਨਾ ਸ਼ੁਰੂ ਕੀਤਾ ਸੀ। ਰਾਜ ਜੀ, ਤੁਸੀਂ ਜੋ ਕੌਂਸਟੀਟਿਊਸ਼ਨ ਦੇ ਬਾਰੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਰਾਜ ਜੀ। ਅੱਛਾ, ਥੈਂਕ ਯੂ ਵਿੰਦਰ। ਕਹਿੰਦੇ ਆ ਕਿ ਜਿਹੜੀ ਫੈਮਿਲੀ ਕੋਈ ਆਰਗੇਨਾਈਜੇਸ਼ਨ ਹੋਵੇ, ਜਿਹਦੀ ਜੜ ਮਜ਼ਬੂਤ ਹੁੰਦੀ ਹੈ ਨਾ, ਉਹਦਾ ਫਰੂਟ ਸਵੀਟਰ ਹੁੰਦਾ, ਉਹਦਾ ਜੋ ਦਰਖਤ ਗਰੋ ਹੁੰਦਾ ਬਿਗਰ ਹੁੰਦਾ। ਗੁਰੂ ਨਾਨਕ ਜੀ, ਰਾਈਟ, ਗੁਰੂ ਰਵਿਦਾਸ ਜੀ, ਬੁੱਧਾ, ਗੁਰੂ ਕਬੀਰ ਜੀ ਔਰ ਹੋਰ ਕਈ ਗੁਰੂਆਂ ਨੇ ਨੀਂਹ ਰੱਖੀ ਆ ਆਪਣੀ ਇੰਡੀਆ ਦੀ ਜੋ ਫਿਲਾਸਫੀ ਆ ਉਹਦੀ ਨੀਂਹ ਰੱਖੀ ਆ। ਜੋ ਉਹਦਾ ਰਿਜ਼ਲਟਸ ਨਿਕਲਿਆ ਸੀਗਾ ਉਹ ਸੀ 1949 ਦੇ ਵਿੱਚ ਇੰਡੀਅਨ ਕੌਂਸਟੀਟਿਊਸ਼ਨ ਦਾ, ਰਾਈਟ। ਜੜ ਸੀ ਸਾਡੀ ਗੁਰੂ ਨਾਨਕ ਜੀ, ਗੁਰੂ ਰਵਿਦਾਸ ਜੀ, ਗੁਰੂ ਕਬੀਰ, ਬੁੱਧ ਐਂਡ ਮੈਨੀ ਅਦਰਸ। ਪਰ ਜਿਹੜਾ ਉਹਦਾ ਫਰੂਟ ਨਿਕਲਿਆ ਉਹ ਸੀ ਕੌਂਸਟੀਟਿਊਸ਼ਨ। ਕੌਂਸਟੀਟਿਊਸ਼ਨ ਦੇ ਵਿੱਚ ਕਲੀਅਰ ਆ ਸੇਮ ਰਾਈਟਸ ਦਿੱਤੇ ਗਏ ਹੈ ਜੋ ਗੁਰੂ ਨਾਨਕ ਜੀ ਕਹਿੰਦੇ ਸੀ, ਜੋ ਗੁਰੂ ਰਵਿਦਾਸ ਜੀ ਕਹਿੰਦੇ ਸੀ ਔਰ ਕਈ ਹੋਰ ਗੁਰੂਆਂ ਨੇ ਕਿਹਾ ਆ, of justice, of liberty, of equality, of fraternity,
you know ਇਹ ਆ ਕਿ ਆਪਾਂ ਸਾਰੇ ਬਰਾਬਰ ਆ ਸਾਰੇ ਜਸਟਿਸ ਨੂੰ ਸੇਮ ਆ ਜਸਟਿਸ ਸਾਨੂੰ ਚਾਹੇ ਤੁਸੀਂ ਅਮੀਰ ਆ ਚਾਹੇ ਗਰੀਬ ਆ ਚਾਹੇ ਕਿਸੇ ਬਰਾਦਰੀ ਦੇ ਕਿਸੇ ਜਾਤ ਦੇ ਆ ਤੁਹਾਨੂੰ ਜੋ ਜਸਟਿਸ ਆ ਉਹ ਇਕੁਅਲ ਆ ਫॉर एवरीवन ਤਾਂ ਜਿੱਦਾਂ ਅਮਰੀਕਨ ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਆ the right to pursue happiness a life of happiness same ਚੀਜ਼ ਇਹ ਕਨਸਟੀਟਿਊਸ਼ਨ ਆ ਇਹਦਾ ਮਤਲਬ ਇਹ ਆ ਕਿ ਆਪਾਂ ਆਪਣੇ ਆਪ ਗਰੋ ਕਰ ਸਕਦੇ ਆਪਣੇ ਮੈਰਿਟ ਤੇ ਗਰੋ ਕਰ ਸਕਦੇ ਇਹ ਨਹੀਂਗਾ ਕਿ ਤੁਸੀਂ ਇਸ ਜਾਤ ਦੇ ਵਿੱਚ ਜਾਂ ਇਸ ਰਿਲੀਜਨ ਦੇ ਵਿੱਚ ਪੈਦਾ ਹੋਏ ਆ ਇਸ ਦਾ ਮਤਲਬ ਤੁਸੀਂ ਉਹੀ ਕੰਮ ਕਰ ਸਕਦੇ ਆ ਜੋ ਉਹ ਕਮਿਊਨਿਟੀ ਕਹਿੰਦੀ ਆ ਰਾਈਟ ਨਹੀਂ ਇਹ ਡਿਫਰੈਂਟ ਸੀ ਕਨਸਟੀਟਿਊਸ਼ਨ ਦੇ ਵਿੱਚ ਟੋਟਲੀ ਇਕੁਅਲ ਆ ਇਜ਼ एवरीवन ਇਕੁਅਲ ਰਾਈਟ ਕਨਸਟੀਟਿਊਸ਼ਨ ਜੋ ਹੈ ਉਹਦਾ ਜੋ is as good as implementation ਪਰ ਇਹਨਾਂ ਆਪਾਂ ਜ਼ਰੂਰ ਕਹਿ ਸਕਦੇ I think ਕਿ ਆਪਾਂ ਕਹਿ ਸਕਦੇ ਆ ਕਿ successive governments ਚਾਹੇ ਉਹ ਕਿਸੇ ਵੀ ਪਾਰਟੀ ਦੇ ਆ ਚਾਹੇ ਉਹ ਸਟੇਟ ਦੇ ਆ ਚਾਹੇ ਉਹ ਯੂਨੀਅਨ ਦੇ ਆ ਉਹਨਾਂ ਨੂੰ ਮੇਰੇ ਖਿਆਲ ਨਾਲ 100% implementation ਨਹੀਂ ਕੀਤੀ ਹੈ ਹਾਲੇ ਤੱਕ ਤੇ ਜੇ implementation ਹੋ ਜਾਵੇ it's a perfect world thank you ਰਾਜ ਜੀ ਨੇ ਬਹੁਤ ਚੰਗੇ ਤਰੀਕੇ ਨਾਲ ਦੱਸਿਆ ਕਿ ਸਤਿਗੁਰੂ ਰਵਿਦਾਸ ਜੀ ਜਾਂ ਸਤਿਗੁਰੂ ਕਬੀਰ ਜੀ ਸਤਿਗੁਰੂ ਨਾਮਦੇਵ ਜੀ ਜਿੰਨੇ ਵੀ ਗੁਰੂ ਪੀਰ ਪੈਗੰਬਰ ਹੋਏ ਹਨ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਸਾਰਿਆਂ ਨੇ ਬਰਾਬਰਤਾ ਦੀ ਗੱਲ ਕੀਤੀ ਇਕੁਐਲਿਟੀ ਦੀ ਗੱਲ ਕੀਤੀ ਜਸਟਿਸ ਦੀ ਗੱਲ ਕੀਤੀ ਦੁਨੀਆ ਦੇ ਵਿੱਚੋਂ ਅਮੀਰੀ ਗਰੀਬੀ ਨੂੰ ਇੱਕ ਲੈਵਲ ਤੇ ਲਿਆ ਕੇ ਜੋ ਇਨਸਾਨਾਂ ਦੇ ਵਿੱਚ ਧਰਮ ਦੇ ਨਾਂ ਦੇ ਨਾਲ ਜਾਤ ਦੇ ਨਾਂ ਦੇ ਨਾਲ ਰੰਗ ਦੇ ਨਾਂ ਦੇ ਨਾਲ ਨਸਲ ਦੇ ਨਾਂ ਦੇ ਨਾਲ ਜੋ ਇੱਕ ਡਿਵੀਜ਼ਨਸ ਪਾਈਆਂ ਗਈਆਂ ਹੋਈਆਂ ਸੀ ਉਹਨਾਂ ਸਾਰਿਆਂ ਨੂੰ ਬਰਾਬਰ ਇੱਕ ਲੈਵਲ ਤੇ ਲਿਆਉਣ ਦੀ ਗੱਲ ਕੀਤੀ ਸਤਿਗੁਰੂ ਕਬੀਰ ਜੀ ਲਿਖਦੇ ਹਨ ਸਾਧਨ ਮੇ ਰਵਿਦਾਸ ਸੰਤ ਹੈ ਸੋਪਚ ਰਿਸ਼ੀ ਸੋ ਮਾਨਿਆ ਹਿੰਦੂ ਤੁਰਕ ਦੋਏ ਦੀਨ ਮਨੇ ਹੈ ਕੁਛ ਨਹੀਂ ਪਹਿਚਾਨਿਆ ਉਹਨਾਂ ਗੁਰੂਆਂ ਨੇ ਉਹਨਾਂ ਪੈਗੰਬਰਾਂ ਨੇ ਚਾਹੇ ਹਿੰਦੂ ਸੀ ਚਾਹੇ ਮੁਸਲਮਾਨ ਸੀ ਅੱਜ ਵੀ ਦੇਖਿਆ ਜਾਵੇ ਦੁਨੀਆ ਦੇ ਹਰ ਦੇਸ਼ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਧਰਮ ਦੇ ਨਾਂ ਤੇ ਹਾਲੇ ਵੀ ਲੜਾਈ ਝਗੜੇ ਹੁੰਦੇ ਨੇ ਪਰ ਗੁਰੂ ਨਾਨਕ ਦੇਵ ਜੀ ਨੇ ਇੱਕ ਪਾਸੇ ਬਾਲੇ ਨੂੰ ਬਿਠਾਇਆ ਹੋਇਆ ਹੈ ਇੱਕ ਪਾਸੇ ਮਰਦਾਨੇ ਨੂੰ ਬਿਠਾਇਆ ਹੋਇਆ ਹੈ ਉਹਨਾਂ ਦੋਨਾਂ ਨੇ ਸਾਂਝਾ ਉਪਦੇਸ਼ ਕਰਦੇ ਨੇ ਇਸੇ ਤਰ੍ਹਾਂ ਹੀ ਸਤਿਗੁਰੂ ਕਬੀਰ ਜੀ ਇਸੇ ਤਰ੍ਹਾਂ ਹੀ ਸਤਿਗੁਰੂ ਰਵਿਦਾਸ ਜੀ ਇਸੇ ਤਰ੍ਹਾਂ ਹੀ ਹੋਰ ਜਿੰਨੇ ਵੀ ਪੀਰ ਪੈਗੰਬਰ ਹੁੰਦੇ ਹਨ ਉਹਨਾਂ ਸਾਰਿਆਂ ਨੂੰ ਇੱਕ ਸਾਂਝਾ ਉਪਦੇਸ਼ ਦਿੱਤਾ ਜਰਾ ਇਮੇਜਿਨ ਕਰਕੇ ਦੇਖੋ ਕਿ ਕਿਸੇ ਨੂੰ ਉਹ ਹੱਕ ਨਾ ਦਿੱਤਾ ਜਾਵੇ ਜੋ ਅਸੀਂ ਇੰਜੋਏ ਕਰ ਰਹੇ ਹਾਂ ਤੇ ਸਾਡੇ ਮਨ ਦੇ ਵਿੱਚ ਇੱਕ ਤਰ੍ਹਾਂ ਦੀ ਕੁਛ ਨਾ ਕੁਛ ਕੁਐਸਚਨ ਮਾਰਕ ਜ਼ਰੂਰ ਹੁੰਦਾ ਹੈ ਕਿ ਕੁਛ ਇੱਕ ਲੋਕਾਂ ਨੂੰ ਉਹ ਹੱਕ ਮਿਲ ਰਹੇ ਹਨ ਬਾਕੀ ਦੇ ਲੋਕਾਂ ਨੂੰ ਹੱਕ ਨਹੀਂ ਮਿਲ ਰਿਹਾ ਜੋ ਲੇਡੀਜ਼ ਸੀ ਉਹ ਸਕੂਲ ਤੱਕ ਨਹੀਂ ਸੀ ਜਾ ਸਕਦੀਆਂ ਲੇਡੀਜ਼ ਨੂੰ ਪੜ੍ਹਾਉਣ ਦਾ ਜਾਂ ਨੌਕਰੀ ਲੈਣ ਦਾ ਹੱਕ ਨਹੀਂ ਸੀ ਗੁਰੂ ਨਾਨਕ ਦੇਵ ਜੀ ਨੇ ਉਹੀ ਗੱਲ ਕੀਤੀ ਉਹਨਾਂ ਨੇ ਵੀ ਆਪਣੀ ਬਾਣੀ ਦੇ ਵਿੱਚ ਕਹਿ ਦਿੱਤਾ ਸੋ ਕਿਉ ਮੰਦਾ ਆਖੀਏ ਜਿਸ ਸਮੇਂ ਰਜਾਨ ਕਿ ਉਸੇ ਤਰ੍ਹਾਂ ਹੀ ਉਹਨਾਂ ਨੂੰ ਜੋ ਲਿਖਤੀ ਰੂਪ ਵਿੱਚ ਇੱਕ ਸੰਵਿਧਾਨਿਕ ਰੂਪ ਵਿੱਚ ਜੋ ਲੀਗਲੀ ਉਹਨਾਂ ਨੂੰ ਜੋ ਰਾਈਟ ਲੈ ਕੇ ਦਿੱਤਾ ਉਹ ਬਾਬਾ ਸਾਹਿਬ ਜੀ ਨੇ ਲੈ ਕੇ ਦਿੱਤਾ ਕਿ ਲੇਡੀ ਨੂੰ ਵੀ ਓਨਾ ਹੀ ਹੱਕ ਹੈ ਜਿੰਨਾ ਆਦਮੀ ਨੂੰ ਹੱਕ ਹੈ ਇੰਗਲੈਂਡ ਦੇ ਵਿੱਚ 100 ਸਾਲ ਹੋ ਗਏ ਹਨ ਇਸੇ ਗੱਲ ਦੀ ਲੜਾਈ ਨੂੰ ਲੜਦਿਆਂ 100 ਈਅਰ ਹੋ ਗਏ ਹਨ ਕਿ ਵੂਮਨਸ ਰਾਈਟ ਦੀ ਜੋ ਹਮੇਸ਼ਾ ਹੀ ਅਸੀਂ ਗੱਲ ਕਰਦੇ ਆਏ ਹਾਂ ਤੇ ਇੰਗਲੈਂਡ ਦੇ ਵਿੱਚ ਵੀ ਅੱਜ ਦੇਖਿਆ ਜਾਵੇ ਜਾਂ ਯੂਰਪ ਦੇ ਵਿੱਚ ਦੇਖਿਆ ਜਾਵੇ ਭਾਵੇਂ ਅਸੀਂ ਦੇਖਦੇ ਹਾਂ ਕਿ ਇਹ ਮੇਨ ਡਿਵੈਲਪਡ ਕੰਟਰੀਜ਼ ਹੈਗੀਆਂ ਹਾਂ ਪਰ ਇੱਥੇ ਵੀ ਲੇਡੀਜ਼ ਨੂੰ ਹੱਕ ਨਹੀਂ ਸੀ ਦਿੱਤਾ ਜਾਂਦਾ ਇੱਥੇ ਵੀ ਅਮੀਰ ਤੇ ਗਰੀਬ ਦਾ ਫਰਕ ਸੀ ਪਰ ਜਦੋਂ ਤੋਂ ਕਨਸਟੀਟਿਊਸ਼ਨ ਬਣਿਆ ਭਾਰਤ ਦਾ ਨੈਲਸਨ ਮੰਡੇਲਾ ਕਲੀਅਰਲੀ ਕਹਿ ਕੇ ਗਏ ਹਨ ਕਿ ਅਗਰ ਇੰਡੀਆ ਤੋਂ ਕੋਈ ਚੀਜ਼ ਲੈਣ ਵਾਲੀ ਹੈ ਤੇ ਉੱਥੋਂ ਦਾ ਡਾਕਟਰ ਅੰਬੇਡਕਰ ਦਾ ਲਿਖਿਆ ਹੋਇਆ ਸੰਵਿਧਾਨ ਅਗਰ ਉਸ ਸੰਵਿਧਾਨ ਨੂੰ ਵਰਲਡ ਲੈਵਲ ਤੇ ਫੋਲੋ ਕੀਤਾ ਜਾਵੇ ਤੇ ਦੁਨੀਆ ਇੱਕ ਤਰ੍ਹਾਂ ਦੀ ਬੇਗਮਪੁਰਾ ਬਣ ਜਾਵੇਗੀ ਨਤਾਸ਼ਾ ਜੀ ਜੋ ਵੂਮਨਸ ਰਾਈਟ ਹੈ ਜਾਂ ਇਕੁਐਲਿਟੀ ਦਾ ਰਾਈਟ ਹੈ ਉਹਦੇ ਬਾਰੇ ਤੁਸੀਂ ਕਹਿਣਾ ਚਾਹੁੰਦੇ ਨਤਾਸ਼ਾ ਜੀ I just want to pick up on a phrase that Uncle used, the perfect world. How do we go about creating the perfect world? And more importantly, what is a perfect world? Guru Ravidass ji wrote a shab, Begumpura Sheher Ko Now. That was Guru Ravidass ji's idea of a perfect world. When India attained its independence in 1947, an assembly of people came together. They were known as a Constituent Assembly. They began drafting India's constitution, what is today such a heavy document, which
it was made with democratic ideals. It was made with a vision of autonomy, and it holds in it so much power that it rules India today. It lays down the national goals of democracy, of socialism, of secularism, and of national integration. So the constitution, it was adopted on the 26th of November of 1949. It didn't come into effect until a couple of months later in January 1950. The constitution itself, though, the drafting of the constitution was one of the first steps to be taken by an independent India to form the base of that democratic nation, that same democratic nation that it is today. It's such an important document because it lays down the foundations of the government and the government's role and the three elements to the government. And India still follows that today. So when India attained its independence in 1947, it wasn't just India which attained its independence, it was the people of India, more importantly. The Constitution of India provides for justice, liberty, equality, and fraternity. When we talk about justice, we look at social justice, economical justice, and political justice. And no matter what your status is in society, you are granted equal justice. No matter what your economic position is in society, you are granted granted equal justice, and same goes for your political views. So no matter who you choose to vote for, and Dr. Ambedkar said one man, one vote, no matter who you choose to vote for, you are treated with equality, you're treated with liberty and fraternity. And when we talk about fraternity, that ensures the dignity of every single individual in India and the unity and the integrity of the nation. So the Constitution of India provides for all of these types of equalities, just like Guru Ravidass ji wanted, just like Guru Nanak wanted. So all of these gurus that we look up to spoke about this hundreds and hundreds of years ago. Guru Ravidass visioned Begumpura 600 years ago. The Constitution is just over 70 years old, and it's up to us, it's in our hands to elaborate on what the Constitution has given us. Now, we speak about women's rights. Hundreds of years ago, or even very recently, a few decades ago, women weren't as educated as they are today. Women are almost equal to men. Women are able to study these days, they're able to go out and work. So all the things that a man would generally do, a woman does equally the same. And I'm sure you've seen women doing the exact same jobs as some men would do. So even in Dr. Ambedkar's time, women were actually, so when their husband used to die and the body was cremated, the woman had no standing in society, and she was seen incapable of living her own life without her husband, that she was thrown into that same pit of fire that her dead husband was being cremated in. So you can see how far we've come. In some countries, women still don't have equal rights. India, as well as England and America, India is one of those countries that is promoting women's rights. Thank you, Natasha ji. Promoting women's rights, Natasha ने बिल्कुल सही गल कीती. वर्ल्ड ਦੇ ਕਿਸੇ ਵੀ ਸ਼ਹਿਰ ਦੇ ਵਿੱਚ, ਕਿਸੇ ਵੀ ਕੰਟਰੀ ਵਿੱਚ, ਜਾਂ ਕਿਸੇ ਵੀ ਕੋਰਨਰ ਦੇ ਵਿੱਚ ਅਸੀਂ ਅੱਜ ਵੀ ਚਲੇ ਜਾਈਏ, ਅੱਜ ਵੀ ਸਾਨੂੰ ਬਰਾਬਰਤਾ ਦਿਖਦੀ ਨਹੀਂ. ਗੁਰੂਆਂ ਨੇ ਬਹੁਤ ਪ੍ਰਚਾਰ ਕੀਤਾ, ਸੰਤਾਂ ਨੇ ਬਹੁਤ ਪ੍ਰਚਾਰ ਕੀਤਾ, ਜੋ ਪੀਰ ਪੈਗੰਬਰ ਸੀ ਉਹਨਾਂ ਨੇ ਬਹੁਤ ਪ੍ਰਚਾਰ ਕੀਤਾ, ਤੇ ਜੋ ਧਾਰਮਿਕ ਗ੍ਰੰਥ ਹਨ ਉਹਨਾਂ ਦੇ ਵਿੱਚ ਵੀ ਬਰਾਬਰਤਾ ਦੀ ਗੱਲ ਕੀਤੀ ਗਈ ਹੈ. ਪਰ ਕੀ ਐਕਚੁਅਲੀ ਸਾਨੂੰ ਉਹ ਜੋ ਨਿਤਾਸ਼ਾ ਨੇ ਗੱਲ ਕੀਤੀ, ਸੋਸ਼ਲ, ਇਕਨੋਮਿਕ ਐਂਡ ਪੋਲੀਟੀਕਲ ਜਸਟਿਸ, ਕੀ ਉਹ ਅੱਜ ਸਾਨੂੰ ਮਿਲ ਰਿਹਾ ਹੈ? ਲੱਗਦਾ ਨਹੀਂ ਕਿ ਅੱਜ ਵੀ ਉਹਨਾਂ ਗੱਲਾਂ ਤੋਂ ਅਸੀਂ ਬਹੁਤ ਪਿੱਛੇ ਹਾਂ. ਅੱਜ ਵੀ ਅਮੀਰੀ ਗਰੀਬੀ ਤੇ ਦਾ ਇੱਕ ਜੋ ਡਿਸਟੈਂਸ ਹੈ ਉਹ ਕਾਫੀ ਉਨਾ ਹੀ ਹੈ ਜੋ ਕਈ ਸਾਲ ਪਹਿਲਾਂ ਸੀ. ਪਰ ਅਸੀਂ ਕਾਫੀ ਫੋਰਚੂਨੇਟ ਹਾਂ ਕਿ ਜੋ ਅਸੀਂ ਯੂਰਪ ਦੇ ਵਿੱਚ ਜਾਂ ਬਾਹਰ ਦੇ ਕੰਟਰੀਜ਼ ਵਿੱਚ ਰਹਿ ਰਹੇ ਹਾਂ, ਸਾਨੂੰ ਇਹਨਾਂ ਗੱਲਾਂ ਦਾ ਬਿਲਕੁਲ ਸਾਹਮਣਾ ਨਹੀਂ ਕਰਨਾ ਪੈਂਦਾ. ਪਰ ਜੋ ਬੈਕ ਹੋਮ ਭਾਰਤ ਦੇ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਅੱਜ ਵੀ ਸੋਸ਼ਲ, ਇਕਨੋਮਿਕ ਅਤੇ ਪੋਲੀਟੀਕਲ ਜਸਟਿਸ ਨਹੀਂ ਮਿਲ ਰਿਹਾ. ਭਾਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਇਹ ਸਾਰਾ ਕੁਝ ਸਾਨੂੰ ਦੇ ਕੇ ਗਏ ਨੇ. ਰਾਜੀ, ਇਹਦੇ ਬਾਰੇ ਤੁਸੀਂ ਕੀ ਕਹਿੰਦੇ? Yes, you know, 1949 ਦੇ ਵਿੱਚ 26 of November 1949 ਦੇ ਵਿੱਚ ਇਹ constitution ਜੋ ਹੈ
ਦਿੱਤਾ ਗਿਆ ਕਿ ਫੋਰਵਰਡ ਕੀਤਾ ਗਿਆ ਕਿ ਫਾਈਨਲਾਈਜ਼ ਕੀਤਾ ਐਂਡ ਅਡੋਪਟ ਜਨਵਰੀ ਕੀਤਾ ਪਰ ਹੁਣ nearly 70 years 69 years ਬਾਅਦ ਹਾਲੇ ਵੀ ਕਈ ਜਗ੍ਹਾ ਤੇ ਆਪਾਂ ਉਸੇ ਪੋਜੀਸ਼ਨ ਤੇ ਆ ਜਿੱਥੇ ਉਦੋਂ ਸੀਗੇ ਔਰਇਟ ਸ਼ਹਿਰਾਂ 'ਚ ਤਾਂ ਸ਼ਾਇਦ ਫਰਕ ਆ ਗਿਆ ਹੋਵੇ ਪਰ ਜੋ ਪਿੰਡਾਂ ਦੇ ਵਿੱਚ ਆ ਜੋ ਬਾਹਰ ਰੂਰਲ ਏਰੀਆਜ਼ ਆ ਉਹਦੇ ਵਿੱਚ ਹਾਲੇ ਮੇਜਰ ਪ੍ਰੋਬਲਮਸ ਹੈਗੀਆਂ ਚੀਜ਼ ਹੈ ਫੋਲੋ ਕਰਨ ਦੀ ਰਾਈਟ ਜਦੋਂ ਗੁਰੂ ਰਵਿਦਾਸ ਜੀ ਨੇ ਕਿਹਾ ਸੀ ਜਬ ਹਮ ਹੋਤੇ ਤਬ ਤੁਮ ਨਾਹੀ ਅਬ ਤੂੰ ਹੀ ਮੈਂ ਨਾਹੀ ਰਾਈਟ ਉਸ ਟਾਈਮ ਤੇ ਇਹ ਜਿਹੜੀ ਗੱਲ ਆ ਹੁਣ ਜੇ ਤੁਸੀਂ ਆਪਣੀ ਕਮਿਊਨਿਟੀ ਨੂੰ ਜਾਂ ਕਿਸੇ ਨੂੰ ਵੀ ਦੇਖ ਲਓ ਈਗੋ ਹੈ ਜੋ ਮੈਂ ਗੁਰੂ ਰਵਿਦਾਸ ਜੀ ਨੇ ਕਿਹਾ ਉਹ ਈਗੋ ਆ ਰਾਈਟ ਕਿਸੇ ਨੇ ਉਹਨਾਂ ਦੀ ਗੱਲ ਸੁਣੀ ਹਾਲੇ ਤੱਕ 600 ਸਾਲ ਬਾਅਦ ਸਾਰਿਆਂ ਈਗੋ ਦਾ ਪ੍ਰੋਬਲਮ ਹੈਗੀ ਆ ਤੁਸੀਂ ਕਿਤੇ ਵੀ ਦੇਖ ਲਓ ਐਂਡ ਜੇ ਆਪਾਂ ਉਹਨਾਂ ਦੀ ਗੱਲ ਨਹੀਂ ਫੋਲੋ ਕੀਤੀ ਆਪਾਂ ਕਿਸੇ ਨੂੰ ਨਹੀਂ ਕੰਪਲੇਨ ਕਰ ਸਕਦੇ ਕਿ ਤੁਸੀਂ ਕਨਸਟੀਟਿਊਸ਼ਨ ਨੂੰ ਵੀ ਨਹੀਂ ਫੋਲੋ ਕਰ ਰਹੇ ਤੁਸੀਂ ਪਹਿਲਾਂ ਆਪਣੇ ਆਪ ਨੂੰ ਸਟ੍ਰੇਟ ਕਰੋ ਜੇ ਤੁਸੀਂ ਚਾਹੁੰਦੇ ਆ ਰਿਸਪੈਕਟ ਤੁਹਾਨੂੰ ਰਿਸਪੈਕਟ ਦੇਣੀ ਪੈਂਦੀ ਹੈ ਜੇ ਤੁਸੀਂ ਚਾਹੁੰਦੇ ਇਕੁਆਲਿਟੀ ਆ ਤੁਹਾਨੂੰ ਦੂਸਰੇ ਨੂੰ ਵੀ ਇਕੁਆਲਿਟੀ ਦੇਣੀ ਚਾਹੀਦੀ ਆ ਦੇਣੀ ਪੈਂਦੀ ਆ ਤਾਂ ਤੁਹਾਨੂੰ ਕੁਛ ਮਿਲਦਾ ਹੈ ਵਿਦਆਊਟ pain no gain so you have to give something to get something back thank you Raji you have to give something to get something back ਬਿਲਕੁਲ ਰਾਜ ਨੇ ਸਹੀ ਗੱਲ ਕੀਤੀ ਕਿ ਅੱਜ ਅਸੀਂ ਬੇਸ਼ੱਕ ਗੱਲਾਂ ਕਰਦੇ ਹਾਂ ਬਰਾਬਰਤਾ ਦੀਆਂ ਅੱਜ ਅਸੀਂ ਗੱਲਾਂ ਕਰ ਰਹੇ ਹਾਂ ਇਨਸਾਫ ਦੀਆਂ ਅੱਜ ਅਸੀਂ ਗੱਲਾਂ ਕਰ ਰਹੇ ਹਾਂ ਆਜ਼ਾਦੀ ਦੀਆਂ ਕਿ ਅਗਰ ਪ੍ਰੈਕਟੀਕਲੀ ਇਹ ਚੀਜ਼ਾਂ ਉੱਥੋਂ ਦੀ ਗਵਰਨਮੈਂਟ ਉੱਥੋਂ ਦੀ ਪਬਲਿਕ ਨੂੰ ਦੇ ਰਹੀ ਹੈ ਰੋਜ਼ ਅਸੀਂ ਨਿਊਜ਼ ਵਿੱਚ ਪੜ੍ਹਦੇ ਹਾਂ ਰੋਜ਼ ਅਸੀਂ ਖਬਰਾਂ ਵਿੱਚ ਸੁਣਦੇ ਹਾਂ ਕਿ ਅੱਜ ਵੀ ਸਾਨੂੰ ਉਹਨਾਂ ਹੀ ਜੋ ਪ੍ਰੋਬਲਮਸ ਹਨ ਵੀ ਆਰ ਫੇਸਿੰਗ ਦ ਸੇਮ ਪ੍ਰੋਬਲਮ ਜਿਹੜੀ ਕਈ ਸਾਲ ਪਹਿਲਾਂ ਅਸੀਂ ਉਹ ਫੇਸ ਕਰਦੇ ਸੀ ਪਰ ਅਸੀਂ ਕਿੰਨੇ ਖੁਸ਼ਕਿਸਮਤ ਹਾਂ ਕਿ ਅੱਜ ਜੋ ਸਾਨੂੰ ਪ੍ਰਚਾਰ ਮੰਦਰਾਂ ਦੇ ਵਿੱਚੋਂ ਜਾਂ ਜੋ ਸਾਨੂੰ ਪ੍ਰਚਾਰ ਮਸਜਿਦ ਦੇ ਵਿੱਚੋਂ ਜਾਂ ਜੋ ਸਾਨੂੰ ਪ੍ਰਚਾਰ ਗੁਰਦੁਆਰਿਆਂ ਦੇ ਵਿੱਚੋਂ ਮਿਲਦਾ ਸੀ ਅੱਜ ਅਸੀਂ ਖੁਸ਼ਕਿਸਮਤ ਹਾਂ ਕਿ ਕਾਂਚੀ ਟੀਵੀ ਉਹੀ ਚੀਜ਼ ਤੁਹਾਡੇ ਘਰਾਂ ਦੇ ਵਿੱਚ ਲੈ ਕੇ ਆ ਰਹੀ ਹੈ ਅਸੀਂ ਚਾਹੁੰਦੇ ਹਾਂ ਕਿ ਯੰਗ ਜਨਰੇਸ਼ਨ ਪੜ੍ਹੇ ਲਿਖੇ ਹੋਣ ਜਾਂ ਜਿਸ ਵੀ ਉਹ ਟ੍ਰੇਡ ਦੇ ਵਿੱਚ ਜਾਂ ਜਿਸ ਵੀ ਉਹ ਕਾਰੋਬਾਰ ਦੇ ਵਿੱਚ ਹੋਣ ਅਤੇ ਤੁਸੀਂ ਕਾਂਚੀ ਟੀਵੀ ਦੇ ਨਾਲ ਜੁੜੋਗੇ ਅਤੇ ਅਸੀਂ ਇਸ ਚੀਜ਼ ਨੂੰ ਚਾਹੇ ਉਹ ਗੁਰੂ ਨਾਨਕ ਦੇਵ ਜੀ ਦੇ ਕਹੇ ਹੋਏ ਲਫ਼ਜ਼ ਹਨ ਚਾਹੇ ਉਹ ਸਤਿਗੁਰੂ ਰਵਿਦਾਸ ਜੀ ਦੇ ਕਹੇ ਹੋਏ ਸ਼ਬਦ ਹਨ ਜਾਂ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਜੋ ਸੰਵਿਧਾਨ ਦੇ ਵਿੱਚ ਕਹੀਆਂ ਹੋਈਆਂ ਗੱਲਾਂ ਹਨ ਜਾਂ ਜੋ ਗੁਰੂ ਗੋਬਿੰਦ ਸਿੰਘ ਜੀ ਕਿਰਪਾਨ ਚੱਕ ਕੇ ਵੀ ਜੋ ਤਲਵਾਰ ਚੱਕ ਕੇ ਵੀ ਲੜੇ ਉਹਨੂੰ ਵੀ ਇਸੇ ਕਰਕੇ ਲੜੇ ਸੀ ਉਹਨਾਂ ਨੇ ਬਰਾਬਰਤਾ ਦੀ ਲੜਾਈ ਲੜੀ ਸੀ ਉਹਨਾਂ ਨੇ ਕਿਹਾ ਸੀ ਕਿ ਮੈਂ ਚਿੜੀਆਂ ਤੋਂ ਬਾਜਾਂ ਦਾ ਸ਼ਿਕਾਰ ਕਰਵਾਉਣਾ ਉਹੀ ਗੱਲ ਕਿ ਜੇ ਇਹਨਾਂ ਲੋਕਾਂ ਨੂੰ ਹੱਕ ਨਹੀਂ ਦਿੱਤੇ ਜਾਂਦੇ ਮੈਂ ਉਹਨਾਂ ਦੇ ਹੱਕਾਂ ਲਈ ਲੜਾਂਗਾ ਅਤੇ ਉਹਨਾਂ ਨੇ ਜੋ ਵੀ ਜਦੋਜਹਿਦ ਕੀਤੀ ਅਸੀਂ ਉਹਨਾਂ ਨੂੰ ਇੱਕ ਧਰਮ ਦੇ ਨਾਂ 'ਤੇ ਇੱਕ ਧਰਮ ਦੇ ਵਿੱਚ ਹੀ ਉਹਨਾਂ ਨੂੰ ਫੜ ਕੇ ਬਹਿ ਗਏ ਹਾਂ ਪਰ ਜੋ ਇਕੁਐਲਿਟੀ ਦੀ ਜੋ ਬਰਾਬਰਤਾ ਦੀ ਜੋ ਆਪਸੀ ਭਾਈਚਾਰੇ ਦੀ ਗੱਲ ਕੀਤੀ ਸੀ ਉਹ ਇੱਕ ਦੁਨੀਆ ਦੇ ਵਿੱਚ ਇੱਕ ਸਾਂਝਾ ਇੱਕ ਪਲੇਟਫਾਰਮ ਜੋ ਲੈ ਕੇ ਆਉਣਾ ਸਾਨੂੰ ਚਾਹੀਦਾ ਸੀ ਸਾਨੂੰ ਉਸ ਦੇ ਨਾਲ ਜ਼ਿਆਦਾਤਰ ਲਿੰਕ ਹੋਣਾ ਚਾਹੀਦਾ ਹੈ ਨਾ ਕਿ ਅਸੀਂ ਧਰਮ ਦੇ ਨਾਂ 'ਤੇ ਆਪਸ ਦੇ ਵਿੱਚ ਡਿਵੀਜ਼ਨਸ ਪਾਉਂਦੇ ਜਾਈਏ ਨਾ ਕਿ ਅਸੀਂ ਧਰਮ ਦੇ ਨਾਂ 'ਤੇ ਇੱਕ ਦੂਸਰੇ ਵਿੱਚ ਨੁਕਸ ਕਰਦੇ ਜਾਈਏ ਆਓ ਆਪਾਂ ਇਹਨਾਂ ਗੱਲਾਂ ਤੋਂ ਉੱਚਾ ਉੱਠ ਕੇ ਇੱਕ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਜੋ ਆਦੇਸ਼ ਸਾਨੂੰ ਬਾਣੀ ਤੋਂ ਮਿਲਦਾ ਹੈ ਜੋ ਆਦੇਸ਼ ਸਾਨੂੰ ਗੁਰੂਆਂ ਤੋਂ ਮਿਲਦਾ ਹੈ ਜੋ ਆਦੇਸ਼ ਸਾਨੂੰ ਪੀਰਾਂ ਪੈਗੰਬਰਾਂ ਤੋਂ ਮਿਲਦਾ ਹੈ ਜੋ ਆਦੇਸ਼ ਸਾਨੂੰ ਬਾਬਾ ਸਾਹਿਬ ਡਾਕਟਰ ਅੰਬੇਡਕਰ ਕੌਂਸਟੀਟਿਊਸ਼ਨ ਵਿੱਚ ਲਿਖ ਕੇ ਦੇ ਗਏ ਹਨ ਕਿ ਹਰ ਇੱਕ ਇਨਸਾਨ ਨੂੰ ਜਸਟਿਸ ਚਾਹੀਦਾ ਆ ਇਨਸਾਫ ਚਾਹੀਦਾ ਆ ਕਿ ਉਹ ਕਿਸੇ ਤਰ੍ਹਾਂ ਦਾ ਵੀ ਜਦ ਤੱਕ ਉਸ ਨੂੰ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਉਸ ਦੇ ਨਾਲ ਇੱਕ ਧੋਖਾ ਹੋ ਰਿਹਾ ਹੈ ਉਸ ਨੂੰ ਹਰ ਇੱਕ ਤਰ੍ਹਾਂ ਦੀ ਆਜ਼ਾਦੀ ਚਾਹੀਦੀ ਹੈ ਲਿਬਰਟੀ ਚਾਹੀਦੀ ਹੈ ਉਸ ਨੂੰ ਆਪਣੇ ਆਪ ਨੂੰ ਐਕਸਪ੍ਰੈਸ ਕਰਨ ਦੀ ਉਸ ਨੂੰ ਆਪਣੇ ਤੌਰ ਤਰੀਕਿਆਂ ਦੇ ਨਾਲ ਪੂਜਾ ਜਾਂ ਪਾਠ ਕਰਨ ਦੀ ਜਾਂ ਆਪਣੇ ਆਪ ਜਿਹੋ ਜਿਹਾ ਵੀ ਉਹ ਧਰਮ ਨੂੰ ਅਡੋਪਟ ਕਰਨਾ ਚਾਹਵੇ ਇਹੋ ਜਿਹੀ ਆਜ਼ਾਦੀ ਦੀ ਗੱਲ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਕੀਤੀ ਸੀ ਉਹਨਾਂ ਨੇ ਕਿਹਾ ਸੀ ਜਸਟਿਸ ਹੋਣਾ ਚਾਹੀਦਾ ਹੈ ਲਿਬਰਟੀ ਹੋਣੀ ਚਾਹੀਦੀ ਹੈ ਲਿਬਰਟੀ ਆਫ ਥਾਟਸ ਲਿਬਰਟੀ ਆਫ ਬਿਲੀਵ ਲਿਬਰਟੀ ਆਫ ਫੇਥ ਐਂਡ ਵਰਸ਼ਿਪ ਜਿਹੋ ਜਿਹਾ ਵੀ ਕੋਈ ਇਨਸਾਨ ਚਾਹੇ ਉਹੀ ਤਰੀਕੇ ਦੇ ਨਾਲ ਉਹ ਪੂਜਾ ਪਾਠ ਕਰ ਸਕੇ ਇਹ ਟਾਈਮ ਬੜੀ ਤੇਜ਼ੀ ਨਾਲ ਵੱਧ ਰਿਹਾ ਹੈ ਆਓ ਆਪਾਂ ਛੋਟੀ ਜਿਹੀ ਬ੍ਰੇਕ ਵੱਲ ਵੱਧਦੇ ਹਾਂ ਬ੍ਰੇਕ ਤੋਂ ਬਾਅਦ ਅਸੀਂ ਇਸੇ ਤਰ੍ਹਾਂ ਹੀ ਕੌਂਸਟੀਟਿਊਸ਼ਨ ਬਾਰੇ ਗੱਲ ਕਰਾਂਗੇ ਇਸੇ ਤਰ੍ਹਾਂ ਹੀ ਜੋ ਸੰਵਿਧਾਨ ਬਾਰੇ ਗੱਲ ਕਰਾਂਗੇ ਮਿਲਦੇ ਬ੍ਰੇਕ ਤੋਂ ਬਾਅਦ ਜੈ ਗੁਰਦੇਵ ਧੰਨ ਗੁਰਦੇਵ ਕੰਚੀ ਟੀਵੀ ਨਾਲ ਜੁੜ ਬੈਠੇ ਸਾਰੇ ਦੋਸਤ ਮਿੱਤਰ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਰਾਜ ਵੱਲੋਂ ਤੇ ਨਤਾਸ਼ਾ ਵੱਲੋਂ ਆਪ ਸਾਰਿਆਂ ਨੂੰ ਜੈ ਗੁਰਦੇਵ ਧੰਨ ਗੁਰਦੇਵ ਬ੍ਰੇਕ ਦੇ ਪਹਿਲੇ ਹਾਫ ਵਿੱਚ ਅਸੀਂ ਗੱਲ ਕਰਦੇ ਸੀ ਕੌਂਸਟੀਟਿਊਸ਼ਨ ਡੇ
ਜੋ ਕਿ ਭਾਰਤ ਦੀ ਹਿਸਟਰੀ ਵਿੱਚ 26 ਨਵੰਬਰ 1949 ਨੂੰ ਜੋ ਇੱਕ ਕੌਂਸਟੀਟਿਊਸ਼ਨ ਸੀ, ਉੱਥੋਂ ਦਾ ਇੱਕ ਪੋਲੀਟੀਕਲ ਗ੍ਰੰਥ ਜਿਸ ਨੂੰ ਅੱਜ ਉਸ ਨੂੰ ਪੂਰੀ ਤਰ੍ਹਾਂ ਇੰਪਲੀਮੈਂਟ ਕਰਨ ਦੀ ਜ਼ਰੂਰਤ ਹੈ। ਉਸ ਵਿੱਚ ਲਿਖੇ ਹੋਏ ਕਾਨੂੰਨ, ਉਸ ਵਿੱਚ ਲਿਖੇ ਹੋਏ ਬਹੁਤ ਸਾਰੀਆਂ ਗੱਲਾਂ ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਨੂੰ ਲਿਖ ਕੇ ਦੇ ਗਏ ਹਨ, ਉਹਨਾਂ ਨੇ ਉਸ ਕੌਂਸਟੀਟਿਊਸ਼ਨ ਨੂੰ ਇੱਕ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਉਹਨਾਂ ਨੂੰ ਬਣਾਇਆ। ਉਸ ਬਹੁਤ ਸਾਰੇ ਕਾਨੂੰਨ ਉਹਨਾਂ ਨੇ ਜੋ ਵੀ ਇੱਕ ਉਸ ਵੇਲੇ ਦੀ ਮੰਗ ਸੀ ਜਾਂ ਅੱਜ ਵੀ ਸਾਨੂੰ ਉਹੀ ਜੋ ਚਾਹੀਦਾ ਹੈ, ਜੋ ਬੇਗਮਪੁਰੇ ਦੀ ਗੱਲ ਹੈ, ਜੋ ਬਰਾਬਰਤਾ ਦੀ ਗੱਲ ਹੈ, ਜੋ ਭਾਈਚਾਰੇ ਦੀ ਗੱਲ ਹੈ ਤੇ ਜਾਂ ਇਨਸਾਫ ਦੀ ਗੱਲ ਹੈ, ਅੱਜ ਵੀ ਅਸੀਂ ਉਹਨਾਂ ਗੱਲਾਂ ਵਿੱਚ ਪੂਰੇ ਨਹੀਂ ਉਤਰ ਰਹੇ। ਭਾਵੇਂ ਅਸੀਂ 70 ਸਾਲ ਹੋ ਗਏ ਹਨ ਆਜ਼ਾਦੀ ਮਿਲਿਆ, ਪਰ ਫਿਰ ਵੀ ਅਸੀਂ ਇਹਨਾਂ ਚੀਜ਼ਾਂ ਤੋਂ ਬਹੁਤ ਪਿੱਛੇ ਹਾਂ, ਕਿਉਂਕਿ ਉੱਥੋਂ ਦੀ ਪਬਲਿਕ ਨੂੰ ਅਵੇਅਰ ਕਰਨਾ ਬਹੁਤ ਜ਼ਰੂਰੀ ਹੈ। ਪਬਲਿਕ ਕਿਤੇ ਵੀ ਰਹਿੰਦੀ ਹੋਵੇ, ਭਾਵੇਂ ਇੰਗਲੈਂਡ ਵਿੱਚ ਹੋਵੇ, ਭਾਵੇਂ ਯੂਰਪ ਵਿੱਚ ਹੋਵੇ। ਅੱਗੇ ਇੱਕ ਟਾਈਮ ਹੁੰਦਾ ਸੀ ਜਦ ਅਸੀਂ ਕਿਸੇ ਧਾਰਮਿਕ ਅਸਥਾਨ 'ਤੇ ਚੱਲ ਕੇ ਜਾਂਦੇ ਹੁੰਦੇ ਸੀ, ਪੈਰਾਂ ਤੁਰ ਕੇ ਜਾਂਦੇ ਹੁੰਦੇ ਸੀ। ਉਸ ਤੋਂ ਬਾਅਦ ਵਿੱਚ ਲੋਕ ਟਰੱਕਾਂ 'ਤੇ, ਕਾਰਾਂ 'ਤੇ ਜਾਣਾ ਸ਼ੁਰੂ ਕਰ ਦਿੱਤਾ। ਉਸ ਤੋਂ ਬਾਅਦ ਵਿੱਚ ਬਾਈ 에ਅਰ ਜਾਂ ਟ੍ਰੇਨ ਵਿੱਚ ਜਾਣਾ ਸ਼ੁਰੂ ਕਰ ਦਿੱਤਾ, ਤਾਂ ਕਿ ਅਸੀਂ ਉੱਥੇ ਇੱਕ ਜੋ ਸੋਸ਼ਲ ਜਾਂ ਧਾਰਮਿਕ ਜੋ ਗੈਦਰਿੰਗ ਹੁੰਦੀ ਸੀ, ਅਸੀਂ ਉਸ ਦੇ ਕੋਲੋਂ ਕੁਛ ਸਿੱਖ ਸਕੀਏ ਜਾਂ ਕੁਛ ਲਰਨ ਕਰ ਸਕੀਏ। ਪਰ ਮੈਂ ਫਿਰ ਉਸੇ ਪਾਸੇ ਵੱਲ ਆ ਰਿਹਾ ਹਾਂ ਕਿ ਅੱਜ ਅਸੀਂ ਖੁਸ਼ਕਿਸਮਤ ਹਾਂ ਕਿ ਉਹੀ ਚੀਜ਼ ਕਾਂਚੀ TV ਸਾਨੂੰ ਘਰਾਂ ਦੇ ਵਿੱਚ ਉਹੀ ਚੀਜ਼ ਸਾਨੂੰ ਦਿਖ ਰਹੀ ਹੈ। ਜਿਸ ਤਰ੍ਹਾਂ ਸਤਿਗੁਰੂ ਰਵਿਦਾਸ ਜੀ ਨੇ ਕਿਹਾ ਸੀ ਕਿ ਅੱਜ ਦੇ ਜੋ 21st ਸੈਂਚੁਰੀ ਵਿੱਚ ਹੈ, ਇਸ ਦੇ ਵਿੱਚ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ, तीनों जुग तीनों दरे कल केवल नाम आधार। ਅੱਜ ਸਾਨੂੰ ਦੂਰ ਜਾ ਕੇ, ਸਾਨੂੰ ਤੀਰਥ ਅਸਥਾਨਾਂ 'ਤੇ ਜਾ ਕੇ ਜਾਂ ਸਾਨੂੰ ਕੋਈ ਜਗ ਕਰਕੇ ਜਾਂ ਕੋਈ ਪ੍ਰੇਅਰ ਕਰਕੇ ਇਹਨਾਂ ਲੋਕਾਂ ਦੇ ਕੋਲ ਟਾਈਮ ਨਹੀਂ ਹੈ, ਪਰ ਅਸੀਂ ਬੜੇ ਖੁਸ਼ਕਿਸਮਤ ਹਾਂ ਕਿ ਕਾਂਚੀ TV ਇਹੋ ਜਿਹੇ ਪ੍ਰੋਗਰਾਮ ਲੈ ਕੇ ਤੁਹਾਡੇ ਘਰਾਂ ਦੇ ਵਿੱਚ ਅਸੀਂ ਇਹੋ ਜਿਹੇ ਕੋਈ ਵੀ ਦੁਨੀਆ ਦੇ ਵਿੱਚ ਹਿਲਚੁਲ ਹੁੰਦੀ ਹੈ, ਅਸੀਂ ਉਹ ਪ੍ਰੋਗਰਾਮ ਲੈ ਕੇ ਹਮੇਸ਼ਾ ਹੀ ਤੁਹਾਡੇ ਘਰਾਂ ਤੱਕ ਪਹੁੰਚਦੇ ਹਾਂ। ਪਲੀਜ਼ ਕਾਂਚੀ TV ਦੀ ਸਪੋਰਟ ਕਰਦੇ ਰਹੋ। ਕਾਂਚੀ TV ਦੀ ਨੂੰ ਫੰਡਸ ਦੀ ਬਹੁਤ ਹੀ ਜ਼ਰੂਰਤ ਹੈ। ਤੁਸੀਂ ਥੋੜ੍ਹੇ ਸਟੈਂਡਿੰਗ ਆਰਡਰ ਦੇ ਕੇ ਜਾਂ ਜਿਸ ਤਰ੍ਹਾਂ ਵੀ ਤੁਸੀਂ ਆਪਣੇ ਵੱਲੋਂ ਮਦਦ ਕਰਨਾ ਚਾਹੁੰਦੇ ਹੋ, ਕਾਂਚੀ TV ਨਾਲ ਮਦਦ ਕਰਦੇ ਰਹੋ, ਤਾਂ ਕਿ ਅਸੀਂ ਇਹ ਜੋ ਛਿਪੀਆਂ ਹੋਈਆਂ ਗੱਲਾਂ ਹਨ, ਜੋ ਬਾਬਾ ਸਾਹਿਬ ਕਹਿ ਕੇ ਗਏ ਹਨ, ਜੋ ਗੁਰੂ ਪੀਰ ਪੈਗੰਬਰ ਕਹਿ ਕੇ ਗਏ ਹਨ, ਤਾਂ ਕਿ ਅਸੀਂ ਪਬਲਿਕ ਦੇ ਨਾਲ ਸ਼ੇਅਰ ਕਰ ਸਕੀਏ, ਜਸਟਿਸ ਦੀ ਗੱਲ ਕਰ ਸਕੀਏ, ਲਿਬਰਟੀ ਦੀ ਗੱਲ ਕਰ ਸਕੀਏ, ਇਕੁਐਲਿਟੀ ਦੀ ਗੱਲ ਕਰ ਸਕੀਏ, ਫਰਟਰਨਿਟੀ ਦੀ ਗੱਲ ਕਰ ਸਕੀਏ, ਜੋ ਬਾਬਾ ਸਾਹਿਬ ਸਾਨੂੰ ਲਿਖ ਕੇ ਦੇ ਕੇ ਗਏ ਹਨ, ਸਾਨੂੰ ਪਲੇਟ ਵਿੱਚ ਪਾ ਕੇ ਦੇ ਕੇ ਗਏ ਹਨ। ਪਰ ਅਫਸੋਸ ਇਹ ਹੈ ਕਿ ਅੱਜ ਵੀ ਅਸੀਂ ਉਹੀ ਪਿੱਛੇ ਬੈਠੇ ਹੋਏ ਹਾਂ। ਅੱਜ ਵੀ ਅਸੀਂ ਇਹਨਾਂ ਚੀਜ਼ਾਂ ਨੂੰ ਗ੍ਰੈਬ ਕਰਨ ਦੀ, ਇਹਨਾਂ ਚੀਜ਼ਾਂ ਦੇ ਬਾਰੇ ਆਪਣੇ ਆਪ ਨੂੰ ਏਬਲ ਬਣਾਉਣ ਦੇ ਲਈ ਜਾਂ ਆਪਣੇ ਆਪ ਨੂੰ ਖੜੇ ਕਰਨ ਦੇ ਲਈ ਸਾਨੂੰ ਇੱਕ ਸਹਾਰੇ ਦੀ ਜ਼ਰੂਰਤ ਹੈ। ਉਹ ਸਹਾਰਾ ਸਾਨੂੰ ਤਦ ਹੀ ਮਿਲ ਸਕਦਾ ਹੈ ਜਦ ਅਸੀਂ ਇੱਕ ਦੂਸਰੇ ਨੂੰ ਵਿਊ ਸ਼ੇਅਰ ਕਰਾਂਗੇ, ਇੱਕ ਦੂਸਰੇ ਦੇ ਨਾਲ ਅਸੀਂ ਮਿਲਾਂਗੇ, ਇੱਕ ਦੂਸਰੇ ਨਾਲ ਅਸੀਂ ਗੱਲ ਕਰਾਂਗੇ। ਉਹ ਤੁਹਾਡੇ ਮੀਡੀਆ ਤੁਹਾਡੇ ਕੋਲ ਹੈ, ਇਸ ਦਾ ਫਾਇਦਾ ਜ਼ਰੂਰ ਉਠਾਓ। ਤਾਸ਼ਾ ਜੀ ਕੀ ਕਹਿਣਾ ਚਾਹੁੰਦੇ? Just talking about the Indian Constitution and the effect that it has on not only the Indian citizens but also the effect that it has on the world. Now, when India became independent in 1947, the country lacked laws. It lacked any sort of grounding. So when the Constitution came into effect, it provided a very solid foundation for us to build our laws upon. And the heart of the Constitution is the preamble, and the first line of the preamble is "We the people." So the Constitution is made by the people and for the people, so it's what the people wanted and what the people will get. So the Constitution is one of those documents where without it India wouldn't be what it is, but unfortunately it's not always put into effect. Now, if we have a look at, for example, technology, 50 years ago, 70 years ago, 100 years ago, we did not have the same technology that we have today. We're much more advanced. We have telephones and emails and the internet, things that didn't exist 70 years ago. So we've come and we've travelled a long way from 70 or 100 years ago. But unfortunately, when we look at the Constitution and the laws of India and equality, Guru Ravidass, you wanted this 600 years ago. Guru Nanak wanted this 300 years ago. The people of India started to want this or acknowledge their want for it 50 or 70 years ago or 100 years ago. But if we have a look how far we have come from 600 years ago to up until today, we haven't come very far at all. We're still struggling for social equality. We're still struggling for justice. We're still struggling for economic and political equality. So above and beyond it all, it's all down to us and how we enforce those laws
There's always so much to say about the Constitution, and if you just to read the preamble of it, you'll get a really good understanding of what the Constitution is all about. So it provides for liberty, equality, justice and fraternity. And the country adopted it today, so the 26th of November 1949, and it didn't come into effect a couple of months later. But how much of the Constitution do we incorporate into our daily lives? I mean, it's all written in black and white, but I think it's down to us to incorporate that into our lives. Natasha, your message is very clear कि सानू जो Constitution ਦੀ preamble है, अगर ਅਸੀਂ ਉਸ ਨੂੰ ਹੀ understand ਕਰ ਦਈਏ, ਅੱਜਕੱਲ ਸਾਰੇ educated ਹਨ, ਕੁਛ ਨਾ ਕੁਛ ਪੜ੍ਹ ਸਕਦੇ ਹਨ, ਅਗਰ ਤੁਸੀਂ Constitution ਦਾ ਪਹਿਲਾ ਪੇਜ ਹੀ ਪੜ੍ਹ ਕੇ ਉਸ ਨੂੰ ਸਮਝਣ ਦੀ ਕੋਸ਼ਿਸ਼ ਕਰੋ ਤੇ ਤੁਹਾਨੂੰ Constitution ਵਿੱਚ ਕੀ ਲਿਖਿਆ ਹੋਇਆ ਹੈ ਉਸ ਦੀ ਪੂਰੀ ਪਿਕਚਰ ਤੁਹਾਡੇ ਸਾਹਮਣੇ ਆ ਜਾਂਦੀ ਹੈ। ਤੇ ਅੱਜ ਮੈਂ ਚਾਹਾਂਗਾ ਕਿ ਜੋ ਵੀ ਤੁਸੀਂ ਟੀਵੀ ਦੇਖ ਰਹੇ ਹੋ, ਅਗਰ ਤੁਸੀਂ ਪੜ੍ਹ ਸਕਦੇ ਹੋ ਤੇ ਠੀਕ ਹੈ, ਜਿਸ ਨੂੰ ਜ਼ਰੂਰ ਪੜ੍ਹੋ। ਅਗਰ ਨਹੀਂ ਪੜ੍ਹ ਸਕਦੇ ਹੋ, ਆਪਣੇ ਬੱਚਿਆਂ ਦੇ ਕੋਲੋਂ, ਚਾਹੇ ਉਹ ਛੋਟੇ ਹਨ ਚਾਹੇ ਬੜੇ ਹਨ, ਉਹਨਾਂ ਨੂੰ ਇਸ ਚੀਜ਼ ਨੂੰ ਪੁੱਛੋ ਕਿ ਕੁਐਸਚਨ ਕਰੋ ਕਿ ਜੋ Constitution ਦੀ preamble ਹੈ ਜਾਂ ਉਸ ਦੀ Constitution ਵਿੱਚ ਕੀ ਲਿਖਿਆ ਹੋਇਆ ਹੈ, ਤੇ ਸਾਨੂੰ ਬਿਲਕੁਲ ਸਮਝ ਆਊਗਾ ਕਿ ਅੱਜ ਦੇ ਦਿਨ 26 ਨਵੰਬਰ 1949 ਨੂੰ ਇਸ Constitution ਨੂੰ ਭਾਰਤ ਦੇ ਲੋਕਾਂ ਵੱਲੋਂ, not ਭਾਰਤੀ ਸਰਕਾਰ ਵੱਲੋਂ, ਭਾਰਤ ਦੇ ਲੋਕਾਂ ਵੱਲੋਂ ਇਸ ਨੂੰ ਸਵੀਕਾਰ ਕੀਤਾ ਗਿਆ, ਇਸ ਨੂੰ ਅਡਾਪਟ ਕੀਤਾ ਗਿਆ, ਤੇ ਜਿਸ ਦੇ ਵਿੱਚ ਇਹ ਸਾਰੇ ਹੱਕ ਦਿੱਤੇ ਗਏ ਕਿ ਹਰ ਇੱਕ ਇਨਸਾਨ ਨੂੰ ਜਸਟਿਸ ਮਿਲਣਾ ਚਾਹੀਦਾ ਹੈ, ਇਨਸਾਫ ਮਿਲਣਾ ਚਾਹੀਦਾ ਹੈ, ਕਿਸੇ ਤਰ੍ਹਾਂ ਦੇ ਇਨਸਾਫ ਹੋਵੇ, ਉਸ ਦੇ ਨਾਲ ਬੇਇਨਸਾਫੀ ਨਹੀਂ ਹੋਣੀ ਚਾਹੀਦੀ, ਆਜ਼ਾਦੀ ਹੋਣੀ ਚਾਹੀਦੀ ਹੈ, ਹਰ ਇੱਕ ਤਰ੍ਹਾਂ ਦੀ, ਹਰ ਇੱਕ ਇਨਸਾਨ ਨੂੰ ਆਜ਼ਾਦੀ ਹੋਣੀ ਚਾਹੀਦੀ ਹੈ, ਉਸ ਨੂੰ ਆਪਣੇ ਤੌਰ ਤਰੀਕਿਆਂ ਦੇ ਨਾਲ ਪੂਜਾ ਕਰਨ ਦੀ, ਪਾਠ ਕਰਨ ਦੀ, ਜਾਂ ਫਿਰ ਉਸ ਨੂੰ ਆਪਣੇ ਆਪ ਨੇ ਆਪਣੇ ਵਿਊਜ਼ ਨੂੰ ਐਕਸਪ੍ਰੈਸ ਕਰਨ ਦੀ, ਸਕੂਲ ਜਾਣ ਦੀ, ਜ਼ਮੀਨ ਜਾਇਦਾਦ ਵੇਚਣ ਦੀ ਜਾਂ ਵੋਟ ਪਾਉਣ ਦੀ, ਇਹ ਹਰ ਇੱਕ ਤਰ੍ਹਾਂ ਦੀ ਆਜ਼ਾਦੀ ਅਤੇ ਬਰਾਬਰਤਾ ਹੋਣੀ ਚਾਹੀਦੀ ਹੈ। ਤੇ ਬਰਾਬਰਤਾ ਸਾਨੂੰ ਤਦ ਹੀ ਮਿਲ ਸਕਦੀ ਹੈ ਜਦ ਅਸੀਂ ਇਸ ਚੀਜ਼ ਨੂੰ ਸਮਝਾਂਗੇ, ਜਦ ਅਸੀਂ ਇਹੀ ਸੋਚ ਕੇ ਪਿੱਛੇ ਬਹਿ ਜਾਂਦੇ ਹਾਂ ਕਿ ਸਾਨੂੰ ਇਹ ਹੱਕ ਨਹੀਂ ਹਨ ਜਾਂ ਕੁਛ ਕੁ ਲੋਕ ਹੀ ਇਹਨਾਂ ਚੀਜ਼ਾਂ ਨੂੰ ਕਰ ਸਕਦੇ ਹਾਂ, ਤਾਂ ਅਸੀਂ ਇਹਨਾਂ ਹੱਕਾਂ ਤੋਂ ਬਿਲਕੁਲ ਵਾਂਝੇ ਰਹਿ ਸਕਦੇ ਹਾਂ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਫਰਟਰਨਿਟੀ ਦੀ ਗੱਲ ਕੀਤੀ ਸੀ ਕਿ ਹਰ ਇੱਕ ਇਨਸਾਨ ਨੂੰ ਇੱਕ ਡਿਗਨੀਫਾਈਡ ਇੱਜ਼ਤ ਦੀ ਜੋ ਜ਼ਿੰਦਗੀ ਹੈ ਉਸ ਦੇ ਨਾਲ ਇਕੱਠਿਆਂ ਰਹਿ ਕੇ ਇਸ ਇੱਕ ਪੂਰੇ ਭਾਰਤ ਨੂੰ ਇੱਕ ਯੂਨਿਟ ਜਾਂ ਇੱਕ ਨੇਸ਼ਨ ਦੇ ਨਾਂ 'ਤੇ ਜੋ ਜਿੰਨਾ ਚਿਰ ਅਸੀਂ ਨਹੀਂ ਜਾਣਦੇ ਜਾਂ ਆਪਸ ਵਿੱਚ ਜੋ ਪ੍ਰੇਮ ਪਿਆਰ ਵਾਲਾ ਇੱਕ ਭਾਈਚਾਰਾ ਉਸ ਨੂੰ ਅਡੋਪਟ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਭੁੱਲੇ ਭਟਕੇ ਹੀ ਆਪਸ ਦੇ ਵਿੱਚ ਵੰਡੀਆਂ ਪਾ ਕੇ ਹੀ ਰਹਿੰਦੇ ਰਹਾਂਗੇ। ਆਓ ਆਪਾਂ ਜਿਸ ਤਰ੍ਹਾਂ ਅਸੀਂ ਮੰਦਰਾਂ ਦੇ ਵਿੱਚ, ਗੁਰਦੁਆਰਿਆਂ ਵਿੱਚ, ਚਰਚ ਦੇ ਵਿੱਚ ਜਾਂ ਹੋਰ ਸਾਰੇ ਪਾਸੇ ਜਾ ਕੇ ਆਪਾਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਜਸਟਿਸ ਕੀ ਹੈ, ਆਜ਼ਾਦੀ ਕੀ ਹੈ, ਭਾਈਚਾਰਾ ਕੀ ਹੈ, ਉਹੀ ਚੀਜ਼ਾਂ ਅਗਰ ਅਸੀਂ ਪੋਲੀਟੀਕਲ ਪਲੇਟਫਾਰਮ 'ਤੇ ਆ ਕੇ ਵੀ ਅਸੀਂ ਇਹਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਤੇ ਜਿਸ ਤਰ੍ਹਾਂ ਮੈਂ ਪਿਛਲੇ ਹਫ਼ਤੇ ਗੱਲ ਕੀਤੀ ਸੀ ਕਿ ਗੁਰੂ ਰਵਿਦਾਸ ਜੀ, ਗੁਰੂ ਨਾਨਕ ਦੇਵ ਜੀ, ਇਹ ਵੀ ਉਸ ਟਾਈਮ ਦੇ ਇੱਕ ਤਰ੍ਹਾਂ ਦੇ ਪੀਰ ਸਨ, ਪੈਗੰਬਰ ਸਨ, ਇਹ ਵੀ ਇੱਕ ਤਰ੍ਹਾਂ ਦੇ ਉਸ ਟਾਈਮ ਦੇ ਇੱਕ ਸੂਫੀ ਸੰਤ ਦੇ ਰੂਪ ਵਿੱਚ ਇੱਕ ਗ੍ਰੇਟ ਪੋਲੀਟੀਸ਼ੀਅਨ ਸਨ, ਇੱਕ ਗ੍ਰੇਟ ਸੋਸ਼ਲ ਰਿਫਾਰਮਰ ਸਨ, ਜਿਨ੍ਹਾਂ ਨੇ ਉਸ ਵੇਲੇ ਦੇ ਸਮਾਜ ਨੂੰ ਇੱਕ ਨਵੇਂ ਤਰੀਕੇ ਨਾਲ ਰਿਫਾਰਮ ਕਰਨ ਦੀ ਕੋਸ਼ਿਸ਼ ਕੀਤੀ, ਬਰਾਬਰਤਾ ਦਾ ਹੱਕ ਲੈ ਕੇ ਦਿੱਤਾ। ਉਹਨਾਂ ਨੇ ਹਰ ਇੱਕ ਤਰ੍ਹਾਂ ਦੀ ਜੋ ਡਿਵੀਜ਼ਨ ਸੀ, ਜੋ ਉਹਨਾਂ ਦੇ ਵਿੱਚ ਪਾਈ ਹੋਈ ਦਰਾੜਾ ਸੀ, ਉਹਨਾਂ ਨੂੰ ਇੱਕਦਮ ਲੈਵਲ ਕਰਨ ਦੇ ਲਈ ਆਪਣੀ ਸਾਰੀ ਜ਼ਿੰਦਗੀ ਲਾ ਦਿੱਤੀ। ਰਾਜ ਜੀ, ਤੁਸੀਂ ਇਸ ਬਾਰੇ ਕੀ ਕਹਿੰਦੇ ਹੋ? ਰਾਜ ਜੀ। ਥੈਂਕ ਯੂ ਭੁਪਿੰਦਰ। ਯੈਸ, ਜੋ ਆਪਾਂ ਪਹਿਲਾਂ ਗੱਲ ਕਰਦੇ ਸੀ ਪਰਫੈਕਟ ਵਰਲਡ ਦੀ, ਰਾਈਟ? ਜੇ ਪਰਫੈਕਟ ਵਰਲਡ ਆ, ਜਦੋਂ ਤੁਸੀਂ ਸ਼ੇਪ ਕਰਨਾ ਹੈ ਤੇ ਤੈਨੂੰ ਜੋ ਸ਼ੇਪ ਕਰ ਰਿਹਾ ਤੁਹਾਡੇ ਐਕਸਪੀਰੀਅੰਸਿਸ ਕਰ ਰਿਹਾ, ਰਾਈਟ? ਕਿ ਜੇ ਜਿਹੜੀ ਚੀਜ਼ ਤੁਸੀਂ ਐਕਸਪੀਰੀਅੰਸ ਕਰਦੇ ਆ ਲਾਈਫ ਦੇ ਵਿੱਚ, ਉਹ ਐਕਸਪੀਰੀਅੰਸ ਹੈ ਤੁਹਾਨੂੰ ਤੁਹਾਡੀ ਥੋਟਸ ਨੂੰ, ਤੁਹਾਡੇ ਓਪੀਨੀਅਨਸ ਨੂੰ, ਤੁਹਾਡੇ ਵਿਊਜ਼ ਨੂੰ, ਸਾਰਿਆਂ ਨੂੰ ਸ਼ੇਪ ਕਰਨਾ ਆ। ਜੋ ਗੁਰੂ ਨਾਨਕ ਜੀ ਨੇ ਐਕਸਪੀਰੀਅੰਸ ਕੀਤਾ ਸੀ, ਉਹਦੀ ਜੋ ਉਹਨਾਂ ਨੇ ਇੱਕ ਓਂਕਾਰ ਕਿਹਾ ਜਾਂ ਹੋਰ ਵੀ ਬਾਣੀ ਲਿਖੀ ਆ, ਉਹਨੂੰ ਐਕਸਪੀਰੀਅੰਸ ਦੇ ਨਾਲ ਉਹ ਕ੍ਰੀਏਟ ਕੀਤਾ। ਗੁਰੂ ਰਵਿਦਾਸ ਜੀ ਨੇ ਵੀ ਜੋ ਉਹਦੇ ਲਾਈਫ ਦੇ ਵਿੱਚ ਐਕਸਪੀਰੀਅੰਸ ਸੀਗਾ, ਉਹਨੂੰ ਡਾਕੂਮੈਂਟ ਕਰਕੇ ਉਹਨੂੰ ਇਹ ਦੱਸਿਆ ਕਿ ਰਸਤਾ ਕਿਸ ਤਰ੍ਹਾਂ ਉਹ ਤੋਂ ਨਿਕਲਣਾ ਹੈ। ਇਹ ਸੀ ਸ਼ੁਰੂਆਤ, ਰਾਈਟ? ਜੋ ਕੌਨਸਟੀਟਿਊਸ਼ਨ ਆ, ਉਹ ਵੀ ਡਾਕਟਰ ਅੰਬੇਦਕਰ ਦੀ ਐਕਸਪੀਰੀਅੰਸ ਦੇ ਨਾਲ ਬਣਿਆ ਸੀਗਾ ਕਿ ਉਹਨਾਂ ਨੇ ਲਾਈਫ ਦੇ ਵਿੱਚ ਕੀ ਐਕਸਪੀਰੀਅੰਸ ਕੀਤਾ। ਉਹਨਾਂ ਨੇ ਜੇ ਇਹ ਸੋਚਿਆ ਸੀ ਇਕੁਆਲਿਟੀ ਦਾ, ਜਸਟਿਸ ਦਾ, ਇਹਦਾ ਮਤਲਬ ਕਿਸੇ ਟਾਈਮ ਨੇ ਉਹਨੂੰ ਸ਼ਾਇਦ ਇਕੁਆਲਿਟੀ ਜਾਂ ਜਸਟਿਸ ਨਾ ਮਿਲਿਆ ਹੋਊਗਾ, ਤਾਂ ਇਹ ਚੀਜ਼ਾਂ ਆਈਆਂ ਵਿੱਚ, ਰਾਈਟ? ਜਾਂ ਕੰਸ਼ੀ ਟੀਵੀ ਆ,
ਰਾਈਟ ਹੁਣ ਦੇ ਟਾਈਮ ਤੇ ਆ ਜਾਈਏ ਰਾਈਟ ਜਿਹੜਾ ਕੰਸ਼ ਟੀਵੀ ਆ ਉਹ ਇਹ ਕ੍ਰੀਏਟ ਇਸੀ ਗੱਲ ਲਈ ਹੋਇਆ ਸੀਗਾ ਕਿ ਸਾਡੇ ਜੋ ਐਕਸਪੀਰੀਅੰਸ ਸੀਗੇ ਮੈਂ ਤਾਂ ਇੱਥੇ ਦਾ ਗਰੋ ਅਪ ਹੋਇਆ ਮੈਂ ਇੱਥੇ ਦਾ ਫਰਮ ਕੁਆਇਟ ਯੰਗ ਏਜ ਤੋਂ ਇੱਥੇ UK 'ਚ ਰਹਿੰਦਾ ਫਿਰ ਮੇਰਾ ਐਕਸਪੀਰੀਅੰਸ ਨਹੀਂ ਪਰ ਜੋ ਮੇਰੇ ਫਾਦਰ ਦੀ ਸਟੋਰੀਜ਼ ਆ ਉਹ ਐਕਸਪੀਰੀਅੰਸ ਨੇ ਸਾਨੂੰ ਇਹ ਬਣਾਉਣ ਦੀ ਚਾਂਸ ਦਿੱਤਾ ਕਿ ਉਹਨਾਂ ਜੋ ਸਾਨੂੰ ਸਟੋਰੀਆਂ ਕਿ ਉਹ ਸਕੂਲ ਜਾਂਦੇ ਸੀਗੇ ਉਹ ਅੰਦਰ ਨਹੀਂ ਬੈਠ ਸਕਦੇ ਸੀਗੇ ਰਾਈਟ ਬੋਰੀ ਆਪਣੀ ਲੈ ਕੇ ਜਾਣੀ ਪਾਣੀ ਨਹੀਂ ਪੀ ਸਕਦੇ ਸੀਗੇ ਰਾਈਟ ਇਹ ਚੀਜ਼ਾਂ ਜਦੋਂ ਨਾ ਉਹਨਾਂ ਦੀ ਐਕਸਪੀਰੀਅੰਸ ਸਾਨੂੰ ਦੱਸਦੇ ਆ ਸਾਨੂੰ ਦੁੱਖ ਲੱਗਦਾ ਕੰਸ਼ ਟੀਵੀ ਤੋਂ ਤਾਂ ਬਣਿਆ ਸੀ ਜਿਹੜੇ ਬਾਕੀ ਵੀ ਇਨਵੋਲਵਡ ਹੋਏ ਸੀ ਉਹਨਾਂ ਦੇ ਐਕਸਪੀਰੀਅੰਸ ਕਰਕੇ ਵੀ ਇਹ ਚੀਜ਼ ਇਹ ਇਸ ਕਰਕੇ ਨਹੀਂ ਬਣਿਆ ਸੀਗਾ ਕਿ ਔਨ ਅ ਬਿਜ਼ਨਸ ਟਰਮਸ ਇਹ ਬਣਿਆ ਸੀ ਔਨ ਅ ਸੋਸ਼ਲ ਟਰਮਸ ਰਾਈਟ ਕਿ ਇਹ ਚੀਜ਼ ਸੋਸ਼ਲੀ ਸਾਡੀ ਕਮਿਊਨਿਟੀ ਆ ਜਿਹੜੇ ਸਾਡੇ ਸਿਚੁਏਸ਼ਨ ਦੇ ਵਿੱਚ ਆ ਉਹਨਾਂ ਦੀ ਹੈਲਪ ਕਰਾਂ ਹੁਣ ਤੁਸੀਂ ਦੇਖ ਲਓ ਕੰਸ਼ੀ ਟੀਵੀ ਤੇ ਆਲ ਰਿਲੀਜਨਸ ਦੇ ਆਲ ਫੇਸ ਦੇ ਆਲ ਬਰਾਦਰੀਆਂ ਦੇ ਆਉਂਦੇ ਆ ਸੋ ਇਹਦੇ ਵਿੱਚ ਕੋਈ ਡਿਫਰੈਂਸ ਨਹੀਂ ਰਾਈਟ ਓਕੇ ਠੀਕ ਆ ਇੱਕ ਟਾਈਮ 'ਤੇ ਜਦੋਂ ਹਚੀ ਜਾਂਦੇ ਸੀ TV ਚੈਨਲ ਦੇ ਕੋਲ ਕਿ ਅਸੀਂ ਪ੍ਰੋਗਰਾਮ ਕਰਨਾ ਸਾਨੂੰ ਮਨਾ ਕਰ ਦਿੰਦੇ ਸੀ ਸਾਨੂੰ ਜਵਾਬ ਦਿੰਦੇ ਸੀ ਐਟਲੀਸਟ ਇੰਨਾ ਨਹੀਂ ਹੋ ਰਿਹਾ ਸਾਡੀ ਕਮਿਊਨਿਟੀ ਨਾਲ ਜਿਹੜੇ ਸਾਡੇ ਸਿਚੁਏਸ਼ਨ ਦੇ ਵਿੱਚ ਆ ਉਹਨਾਂ ਨਾਲ ਨਹੀਂ ਹੋ ਰਿਹਾ ਐਂਡ ਇਹ ਕੰਸ਼ੀ ਟੀਵੀ ਨੇ ਇੱਕ ਤਾਂ ਕ੍ਰੀਏਟ ਹੋਇਆ ਸੀਗਾ ਐਂਡ ਜ਼ਰੂਰੀ ਇਹ ਆ ਕਿ ਕੰਸ਼ੀ ਟੀਵੀ ਨੂੰ ਆਪਾਂ ਚੱਲਦੇ ਰੱਖਣਾ ਆ ਐਂਡ ਉਹਦੇ ਲਈ ਤੁਹਾਡੀ ਹੈਲਪ ਦੀ ਜ਼ਰੂਰਤ ਚਾਹੀਦੀ ਸਾਨੂੰ ਜੋ ਵੀ ਤੁਹਾਡੇ ਕੋਲ ਹੋ ਸਕਦਾ ਆ ਪਲੀਜ਼ ਹੈਲਪ ਕਰੋ ਟਾਈਮ ਹੋਵੇ ਫਾਈਨੈਂਸ਼ੀਅਲ ਹੋਵੇ ਜਾਂ ਜਸਟ ਆਈਡੀਆਜ਼ ਹੋਣ ਐਟਲੀਸਟ ਸਾਨੂੰ ਤੁਸੀਂ ਕਮਿਊਨੀਕੇਟ ਕਰੋ ਤਾਂ ਕਿ ਅਸੀਂ ਤੁਹਾਨੂੰ ਉਹ ਚੀਜ਼ ਦੇ ਸਕੀਏ ਕਿ ਜੋ ਤੁਸੀਂ ਚਾਹੁੰਦੇ ਆ ਦੇਖਣੀ ਥੈਂਕ ਯੂ ਰਾਜ ਜੀ ਰਾਜ ਬੜੇ ਚੰਗੇ ਤਰੀਕੇ ਨਾਲ ਦੱਸਿਆ ਅੱਜ ਵੀ ਦੇਖ ਲਵੋ ਕਿ ਅੱਜ 69 ਈਅਰ ਹੋ ਗਏ ਨੇ ਕਿ ਭਾਰਤ ਦਾ ਜੋ ਸੰਵਿਧਾਨ ਸੀ ਉਸ ਨੂੰ ਅਡੋਪਟ ਕੀਤਾ ਗਿਆ 26 ਨਵੰਬਰ 1949 ਨੂੰ ਪੂਰੇ ਭਾਰਤ ਵੱਲੋਂ ਪਰ ਕਿਸੇ ਵੀ ਭਾਰਤ ਦੇ ਲੀਡਰ ਨੇ ਜਾਂ ਕਿਸੇ ਵੀ ਮੀਡੀਆ ਨੇ ਇਸ ਚੀਜ਼ ਨੂੰ ਹਾਈਲਾਈਟ ਨਹੀਂ ਕੀਤਾ ਕਿ ਅੱਜ ਦੇ ਦਿਨ ਨੂੰ ਅਸੀਂ ਇੱਕ ਸਪੈਸ਼ਲ ਦਿਨ ਬਣਾਈਏ ਕਿ ਅੱਜ ਦੇ ਦਿਨ ਜੋ ਕਾਨੂੰਨ ਲਿਖੇ ਗਏ ਸੀ ਉਹਨਾਂ ਨੂੰ ਉੱਥੋਂ ਦੀ ਪਬਲਿਕ ਵੱਲੋਂ ਅਡੋਪਟ ਕੀਤਾ ਗਿਆ ਸੀ ਬੇਸ਼ੱਕ ਉਸ ਨੂੰ ਲਾਗੂ ਕਰਨ ਦੇ ਲਈ 26 ਜਨਵਰੀ 1950 ਦੇ ਵਿੱਚ 1950 ਦੇ ਵਿੱਚ 2 ਮਹੀਨੇ ਬਾਅਦ ਉਸ ਨੂੰ ਲਾਗੂ ਕੀਤਾ ਗਿਆ ਪਰ ਜੋ ਬਣਾਏ ਹੋਏ ਕਾਨੂੰਨ ਸਨ ਉਹਨਾਂ ਨੂੰ ਅੱਜ ਦੇ ਦਿਨ 'ਤੇ ਐਕਸੈਪਟ ਕਰ ਲਿਆ ਗਿਆ ਸੀ ਅਡੋਪਟ ਕਰ ਲਿਆ ਗਿਆ ਸੀ ਭਾਰਤ ਦੀ ਸਰਕਾਰ ਦੇ ਵੱਲੋਂ ਭਾਰਤ ਦੇ ਲੋਕਾਂ ਦੇ ਵੱਲੋਂ ਆਓ ਆਪਾਂ ਇਸ ਦਿਨ ਨੂੰ ਇੱਕ ਹਿਸਟੋਰਿਕ ਦਿਨ ਬਣਾਈਏ ਆਓ ਆਪਾਂ ਯਾਦ ਕਰੀਏ ਉਹਨਾਂ ਮਹਾਂਪੁਰਸ਼ਾਂ ਨੂੰ ਆਓ ਆਪਾਂ ਉਹਨਾਂ ਨੂੰ ਸਲੂਟ ਕਰੀਏ ਆਓ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦਈਏ ਜਿਨ੍ਹਾਂ ਨੇ ਸਾਨੂੰ ਇਹ ਰਸਤਾ ਦਿਖਾਇਆ ਲੇਡੀਜ਼ ਨੂੰ ਬਰਾਬਰਤਾ ਦਾ ਹੱਕ ਲੈ ਕੇ ਦਿੱਤਾ ਹਰ ਇੱਕ ਇਨਸਾਨ ਨੂੰ ਪੜ੍ਹਨ ਦਾ ਜਾਂ ਨੌਕਰੀ ਕਰਨ ਦਾ ਜਾਂ ਇਕੁਅਲ ਰਾਈਟ ਲੈ ਕੇ ਦਿੱਤੇ ਉਹਨਾਂ ਨੂੰ ਜ਼ਮੀਨ ਵੇਚਣੀ ਜਿਸ ਤਰ੍ਹਾਂ ਰਾਜ ਨੇ ਦੱਸਿਆ ਕਿ ਜ਼ਮੀਨ ਵੇਚਣੀ ਜਾਂ ਜ਼ਮੀਨ ਖਰੀਦਣੀ ਦਾ ਹੱਕ ਕਿਸੇ ਸਾਰੇ ਲੋਕਾਂ ਨੂੰ ਨਹੀਂ ਸੀ ਉਸ ਟਾਈਮ ਦੇ ਵਿੱਚ ਸਕੂਲ ਜਾਣ ਦਾ ਸਾਰੇ ਲੋਕਾਂ ਨੂੰ ਹੱਕ ਨਹੀਂ ਸੀ ਕਿ ਅੱਜ ਵੀ ਅਸੀਂ ਚਾਹੁੰਦੇ ਹਾਂ ਕਿ ਸਾਡੀ ਜੋ ਆਪਣੇ ਬੈਕ ਹੋਮ ਭਾਰਤ ਦੇ ਵਿੱਚ ਸਾਡੇ ਜੋ ਜਨਰੇਸ਼ਨ ਹਨ ਪਿਛਲੇ ਜਨਰੇਸ਼ਨ ਕਿਸੇ ਵੀ ਸਮਾਜ ਦੇ ਨਾਲ ਉਹ ਲਿੰਕ ਰੱਖਦੇ ਹੋਣ ਅਸੀਂ ਚਾਹੁੰਦੇ ਹਾਂ ਕਿ ਸਾਰਿਆਂ ਨੂੰ ਬਰਾਬਰ ਹੱਕ ਹੋਵੇ ਆਓ ਆਪਾਂ ਇਹੋ ਜਿਹੀ ਆਰਗੇਨਾਈਜੇਸ਼ਨ ਬਣਾਈਏ ਆਓ ਆਪਾਂ ਇਹੋ ਜਿਹੀ ਯੂਨਿਟੀ ਬਣਾ ਕੇ ਜਦ ਤੱਕ ਸਾਡੇ ਵਿੱਚ ਯੂਨਿਟੀ ਨਹੀਂ ਹੋਵੇ ਜਦ ਤੱਕ ਸਾਡੇ ਵਿੱਚ ਬਰਾਬਰਤਾ ਨਹੀਂ ਹੋਵੇ ਜਦ ਤੱਕ ਸਾਡੇ ਵਿੱਚ ਇੱਕ ਸੰਗਠਨ ਨਹੀਂ ਹੋਵੇਗਾ ਤਦ ਤੱਕ ਆਪਾਂ ਕੋਈ ਵੀ ਮਾਰ ਨਹੀਂ ਮਾਰ ਸਕਦੇ ਅਗਰ ਅਸੀਂ ਬੇਗਮਪੁਰਾ ਬਣਾਉਣਾ ਹੈ ਅਗਰ ਅਸੀਂ ਬਰਾਬਰਤਾ ਦੀ ਗੱਲ ਕਰਨੀ ਹੈ ਅਗਰ ਸਾਂਝੀ ਵਾਲਤਾ ਦੀ ਗੱਲ ਕਰਨੀ ਹੈ ਤੇ ਸਾਨੂੰ ਇੱਕ ਝੰਡੇ ਥੱਲੇ ਜ਼ਰੂਰ ਇਕੱਠੇ ਹੋਣਾ ਚਾਹੀਦਾ ਤਾਸ਼ਾ ਜੀ ਕੀ ਕਹਿਣਾ ਚਾਹੁੰਦੇ ਤਾਸ਼ਾ ਜੀ That's exactly what we want is that equality we want to have a common ground the constitution was drafted by an individual who suffered those same injustices that he did not want anybody else to suffer Dr. Ambedkar was discriminated against quite a lot and if you were to read into Dr. Ambedkar's biography or his life or his history you'd know that he was prevented from drinking water from public fountains and just the petty things that we take advantage of today he was prevented from doing Kanshi TV is one of those common grounds where anybody can come together voice their opinions
within remit, of course. And if you to talk about humanity and equality, this is exactly what our program is all about. Now, if we have a look at a foundation, it's evident that we can't build anything on top of a foundation. We can't build anything on a ground without there being foundation. And if we were to build something, it wouldn't last very long. So this is such a strong document that has been created for India, and even the world takes something from it. The Indian Constitution and India itself is known as one of the world's largest democracies. How much of that is actually in effect is questionable, but if we were just to take something from that, we would go a long way. Now, there's a gap in society, there's something missing, and that's the same equality and humanity that we speak about. More importantly, equality. I think equality derives from humanity, but when we speak about equality, how much of that do we see in India? How much of that do we see around the world? If we have a look at the same example I gave earlier, nowadays we can't live without mobile phones, we can't live without internet, we can't live without cars. We've come a very long way from 70 years ago, from 100 years ago. In 70 years' time, or in another 100 years in the future, we will probably look back, if we have attained equality and humanity, we will probably look back and think, how did we ever live without equality? How did we ever live without humanity? And what's worse is we do not want to die, and Ravidass ji talks about this all the time, that we don't want to die having regrets. We want to live our lives and say, yeah, and turn around and say, actually, yes, I did my part in society. I did treat people with respect, and I did enforce humanity and equality throughout my life. I think this is, you're going to have a look at it as a more of a lesson for us. Ravidass talks about the stages in life, and we don't want to have a look back at our lives and say, well, I was too busy worried about myself, I was becoming caught up in all of these sins, and I completely forgot about humans, I completely forgot about equality, and I was just focusing on myself. Thank you, Natasha ji. ਜ਼ਿੰਦਗੀ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ, ਭਾਵੇਂ ਅਸੀਂ ਸਕੂਲ ਦੇ ਵਿੱਚ ਚਲੇ ਜਾਈਏ, ਭਾਵੇਂ ਅਸੀਂ ਕਾਲਜ ਵਿੱਚ ਚਲੇ ਜਾਈਏ, ਭਾਵੇਂ ਅਸੀਂ ਮੰਦਰ ਵਿੱਚ ਚਲੇ ਜਾਈਏ, ਭਾਵੇਂ ਅਸੀਂ ਕਿਸੇ ਵੀ ਗਰੁੱਪ ਆਫ ਪੀਪਲ ਵਿੱਚ ਬੈਠੇ ਹੋਈਏ, ਭਾਵੇਂ ਕਿਸੇ ਵੀ ਸੁਸਾਇਟੀ ਵਿੱਚ ਬੈਠੇ ਹੋਈਏ, ਉੱਥੋਂ ਅਸੀਂ ਕੁਛ ਨਾ ਕੁਛ ਹਰ ਵੇਲੇ ਲਰਨ ਕਰਦੇ ਹਾਂ। ਅਗਰ ਅਸੀਂ ਲਰਨ ਕਰਨਾ ਚਾਹੁੰਦੇ ਹਾਂ ਤਾਂ ਸਾਨੂੰ ਚਾਹੀਦਾ ਹੈ ਕਿ ਅਸੀਂ ਉਹ ਗੱਲਾਂ ਲਰਨ ਕਰੀਏ ਜਿਨ੍ਹਾਂ ਦਾ ਫਾਇਦਾ ਸਾਨੂੰ ਖੁਦ ਨੂੰ ਹੋ ਸਕਦਾ ਹੈ, ਸਾਡੇ ਪਰਿਵਾਰ ਨੂੰ ਹੋ ਸਕਦਾ ਹੈ, ਸਾਡੇ ਬੱਚਿਆਂ ਨੂੰ ਹੋ ਸਕਦਾ ਹੈ, ਮੋਰ ਓਵਰ ਪੂਰੀ ਸੁਸਾਇਟੀ ਨੂੰ ਜਾਂ ਪੂਰੀ ਦੁਨੀਆ ਨੂੰ ਉਸ ਚੀਜ਼ ਦਾ ਫਾਇਦਾ ਹੋ ਸਕਦਾ ਹੈ। ਅਗਰ ਅਸੀਂ ਸਿਰਫ ਆਪਣਾ ਹੀ ਫਾਇਦਾ ਸੋਚਦੇ ਹਾਂ ਤਾਂ ਅਸੀਂ ਸੈਲਫਿਸ਼ ਹੋ ਜਾਂਦੇ ਹਾਂ। ਪਰ ਸੈਲਫਿਸ਼ ਹੋਣ ਦੇ ਨਾਲ ਨਾਲ ਪਰ ਜਦੋਂ ਅਸੀਂ ਇੱਕ ਬਰਾਬਰਤਾ ਦੀ ਗੱਲ ਕਰਦੇ ਹਾਂ, ਇੱਕ ਸਾਂਝੀ ਵਾਲਤਾ ਦੀ ਗੱਲ ਕਰਦੇ ਹਾਂ, ਆਪਸੀ ਭਾਈਚਾਰੇ ਦੀ ਗੱਲ ਕਰਦੇ ਹਾਂ, ਇੱਕ ਆਜ਼ਾਦੀ ਦੀ ਗੱਲ ਕਰਦੇ ਹਾਂ, ਇੱਕ ਜਸਟਿਸ ਇਨਸਾਫ ਦੀ ਗੱਲ ਕਰਦੇ ਹਾਂ, ਤੇ ਫਿਰ ਸਾਡੇ ਵਿੱਚ ਉਹ ਪਿਕਚਰਸ ਬਿਲਕੁਲ ਸਾਹਮਣੇ ਆ ਜਾਂਦੀਆਂ ਹਨ। ਜਿਸ ਤਰ੍ਹਾਂ ਮੈਂ ਐਗਜ਼ਾਮਪਲ ਦੇਣੀ ਚਾਹਾਂਗਾ ਕਿ ਜੋਤੀ ਰਾਓ ਫੂਲੇ ਜੀ, ਅੱਜ ਤੋਂ ਕਈ ਸੌ ਸਾਲ ਪਹਿਲਾਂ ਬਹੁਤ ਸਾਰੇ ਬਜ਼ੁਰਗ ਵੀ ਟੀਵੀ ਦੇਖ ਰਹੇ ਹੋਣਗੇ ਜਾਂ ਉਹਨਾਂ ਨੇ ਕਿਸੇ ਨਾ ਕਿਸੇ ਕੋਲੋਂ ਸੁਣਿਆ ਹੋਵੇਗਾ ਕਿ ਲੇਡੀਜ਼ ਨੂੰ ਸਕੂਲ ਕਾਲਜ ਜਾਣ ਦਾ ਕੋਈ ਵੀ ਹੱਕ ਨਹੀਂ ਸੀ, ਭਾਵੇਂ ਉਹ ਅਮੀਰ ਘਰ ਵਿੱਚ ਜੰਮੀ ਹੋਵੇ, ਭਾਵੇਂ ਉਹ ਗਰੀਬ ਘਰ ਦੇ ਵਿੱਚ ਜੰਮੀ ਹੋਵੇ, ਉਹਨਾਂ ਲੇਡੀਜ਼ ਨੂੰ ਕੋਈ ਵੀ ਹੱਕ ਨਹੀਂ ਸੀ ਪੜ੍ਹਨ ਦਾ, ਪੜ੍ਹਾਉਣ ਦਾ। ਪਰ ਜੋਤੀ ਰਾਓ ਫੂਲੇ ਜੀ ਨੇ ਆਪਣੀ ਮਿਸਿਜ਼ ਨੂੰ ਪੜ੍ਹਾਉਣਾ ਸ਼ੁਰੂ ਕੀਤਾ। ਉਸ ਵੇਲੇ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਪਾਇਆ ਹੋਇਆ ਸੀ ਕਿ ਅਗਰ ਕੋਈ ਲੇਡੀ ਸਕੂਲ ਦੇ ਵਿੱਚ ਜਾਂਦੀ ਹੈ, ਪੜ੍ਹਦੀ ਆ ਜਾਂ ਪੜ੍ਹਾਉਂਦੀ ਆ ਜਾਂ ਉਹ ਕੁਛ ਸਿੱਖਣ ਦੀ ਕੋਸ਼ਿਸ਼ ਕਰਦੀ ਆ ਅਤੇ ਉਹ ਵਿਧਵਾ ਹੋ ਜਾਵੇਗੀ, ਉਹਦੇ ਹਸਬੈਂਡ ਦੀ ਡੈਥ ਹੋ ਜਾਵੇਗੀ ਅਤੇ ਉਹ ਸਾਰੀ ਜ਼ਿੰਦਗੀ ਇਕੱਲੀ ਹੀ ਰਹੇਗੀ। ਇਸ ਡਰ ਕਰਕੇ ਬਹੁਤੀਆਂ ਕੁੜੀਆਂ ਸਕੂਲ ਵਿੱਚ ਨਹੀਂ ਜਾਂਦੀਆਂ ਸੀ। ਇਸ ਡਰ ਕਰਕੇ ਇਹ ਲੋਕਾਂ ਦੇ ਦਿਮਾਗ ਦੇ ਵਿੱਚ ਬਿਠਾਇਆ ਹੋਇਆ ਸੀ। ਪਰ ਜੋਤੀ ਬਾ ਫੂਲੇ ਜੀ ਜਿਨ੍ਹਾਂ ਨੇ ਹਿੰਮਤ ਕੀਤੀ, ਉਹਨਾਂ ਨੇ ਕਿਹਾ ਸੀ ਕੋਈ ਗੱਲ ਨਹੀਂ, ਅਗਰ ਮੈਂ ਮਰਦਾ ਤਾਂ ਮਰ ਲੈਣ ਦਿਓ, ਪਰ ਮੈਂ ਆਪਣੀ ਮਿਸਿਸ ਨੂੰ ਸਕੂਲ ਦੇ ਵਿੱਚ ਪੜ੍ਹਾਵਾਂਗਾ। ਉਸ ਤੋਂ ਬਾਅਦ ਵਿੱਚ ਉਹਨਾਂ ਨੇ ਪੜ੍ਹੇ, ਐਜੂਕੇਟ ਹੋਏ, ਉਹਨਾਂ ਨੇ ਉਸ ਟਾਊਨ ਦੀਆਂ, ਉਸ ਸ਼ਹਿਰ ਦੀਆਂ ਕੁੜੀਆਂ ਦੇ ਲਈ ਸੈਪਰੇਟ ਸਕੂਲ ਖੋਲ੍ਹੇ। ਉਹਨਾਂ ਨੇ ਆਪਣਾ ਘਰ ਉਸ ਵੇਲੇ ਇੱਕ ਸਕੂਲ ਦੀ ਤਰ੍ਹਾਂ ਉਹਨਾਂ ਨੇ ਯੂਜ਼ ਕੀਤਾ। ਕਿੰਨੀ ਇਹ ਹਿੰਮਤ ਸੀ ਕਿ ਦੁਨੀਆ ਵਿੱਚ ਜੋ ਅੰਧ ਵਿਸ਼ਵਾਸ ਸੀ, ਜੋ ਇੱਕ ਫੇਥ ਸੀ ਜਿਸ ਨੂੰ ਲੋਕਾਂ ਨੂੰ ਬਲਾਈਂਡ ਫੇਥ ਜਿਸ ਨੂੰ ਕਹਿ ਦਿੱਤਾ ਜਾਵੇ, ਉਹ ਇੱਕ ਫੇਥ ਸੀ, ਉਸ ਨੂੰ ਖਤਮ ਕਰਨ ਦੇ ਲਈ ਉਹਨਾਂ ਨੇ ਕਿੰਨੀ ਹਿੰਮਤ ਕੀਤੀ। ਅਸੀਂ ਉਹਨਾਂ ਨੂੰ ਵੀ ਜੋ ਕਿ ਸਲੂਟ ਕਰਦੇ ਹਾਂ, ਜਿਨ੍ਹਾਂ ਨੇ ਵੀ ਇੱਕ ਬਰਾਬਰਤਾ ਦੀ ਗੱਲ ਕੀਤੀ, ਜਿਨ੍ਹਾਂ ਨੇ ਵੀ ਇੱਕ ਇਕੁਐਲਿਟੀ ਦੀ ਗੱਲ ਕੀਤੀ। ਜਿਸ ਤਰ੍ਹਾਂ ਅਸੀਂ ਬਾਬਾ ਸਾਹਿਬ ਦੀ ਗੱਲ ਕਰ ਰਹੀ ਹਾਂ, ਬਾਬਾ ਸਾਹਿਬ ਨੇ ਵੀ ਕਿਹਾ ਕਿ ਜਿਸ ਵੇਲੇ ਉਹਨਾਂ ਦੇ ਘਰ ਵਿੱਚ ਗਰੀਬੀ ਸੀ ਜਾਂ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਹੱਕ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਇਸ ਦਾਇਰੇ ਤੋਂ ਉੱਠ ਕੇ
ਕਿਸ ਤਰ੍ਹਾਂ ਫੋਰਨ ਕੰਟਰੀਜ਼ ਵਿੱਚ ਜਾ ਕੇ ਅਮਰੀਕਾ ਦੇ ਵਿੱਚ ਜਾ ਕੇ ਇੰਗਲੈਂਡ ਵਿੱਚ ਆ ਕੇ ਉਹਨਾਂ ਨੇ ਜਰਮਨ ਦੇ ਵਿੱਚ ਜਾਂ ਫਰਾਂਸ ਵਿੱਚ ਜਾਂ ਬਹੁਤ ਸਾਰੇ ਹੋਰ ਕੰਟਰੀਜ਼ ਵਿੱਚ ਜਾ ਕੇ ਉਹਨਾਂ ਨੇ ਆਪਣੇ ਨੌਲੇਜ ਨੂੰ ਇੰਨਾ ਵਧਾਇਆ, ਆਪਣੇ ਨੌਲੇਜ ਨੂੰ ਇੰਨਾ ਇੰਪਾਵਰ ਕੀਤਾ ਕਿ ਉੱਥੋਂ ਦੀ ਜੋ ਭਾਰਤ ਸਰਕਾਰ ਸੀ ਜਾਂ ਜੋ ਉਸ 'ਤੇ ਜੀ ਬ੍ਰਿਟਿਸ਼ ਸਰਕਾਰ ਸੀ, ਉਹਨਾਂ ਨੇ ਬਾਬਾ ਸਾਹਿਬ ਨੂੰ ਹੀ ਕਿਹਾ ਕਿ ਤੁਹਾਡੇ ਤੋਂ ਜ਼ਿਆਦਾ ਕੋਈ ਅਕਲਮੰਦ, ਤੁਹਾਡੇ ਤੋਂ ਜ਼ਿਆਦਾ ਕੋਈ ਨੌਲੇਜੇਬਲ ਇਨਸਾਨ ਨਹੀਂ ਹੋ ਸਕਦਾ, ਇਸ ਕਰਕੇ ਤੁਸੀਂ ਇਸ ਕੌਂਸਟੀਟਿਊਸ਼ਨ ਨੂੰ ਡਰਾਫਟ ਕਰਨਾ ਹੈ, ਤੁਸੀਂ ਇਸ ਕੌਂਸਟੀਟਿਊਸ਼ਨ ਨੂੰ ਲਿਖਣਾ ਹੈ। ਸਾਡੇ ਲਈ ਇਸ ਤੋਂ ਬਾਅਦ ਜ਼ਿਆਦਾ ਹੋਰ ਫਖਰ ਵਾਲੀ ਕਿਹੜੀ ਗੱਲ ਹੋ ਸਕਦੀ ਹੈ। ਉਹ ਆਪਾਂ ਇਸ ਲਾਈਨ ਨੂੰ ਫੋਲੋ ਕਰਦੇ ਆਪਾਂ ਵੀ ਆਪਣੇ ਆਪ ਨੂੰ ਜਾਂ ਆਪਣੇ ਬੱਚਿਆਂ ਨੂੰ ਜਾਂ ਆਪਣੀ ਜਨਰੇਸ਼ਨ ਨੂੰ ਜਾਂ ਹੋਰ ਸਮਾਜ ਨੂੰ ਇਸ ਪਾਸੇ ਵੱਲ ਲਾਈਏ, ਉਹਨਾਂ ਨੂੰ ਪੜ੍ਹੋ ਪੜ੍ਹਾਓ। ਤੇ ਜਦ ਤੱਕ ਤੁਸੀਂ ਪੜ੍ਹਦੇ ਪੜ੍ਹਾਉਂਦੇ ਰਹੇ, ਜਦ ਤੱਕ ਬਾਬਾ ਸਾਹਿਬ ਤੁਸੀਂ ਐਜੂਕੇਟ ਨਹੀਂ ਹੁੰਦੇ, ਜਦ ਤੱਕ ਤੁਸੀਂ ਯੂਨਾਈਟ ਨਹੀਂ ਹੁੰਦੇ, ਤਦ ਤੱਕ ਤੁਸੀਂ ਇੱਕ ਕੋਈ ਹੱਕਾਂ ਦੀ ਲੜਾਈ ਨਹੀਂ ਲੜ ਸਕਦੇ। ਰਾਜੀ ਇਸ ਬਾਰੇ 'ਚ ਕੀ ਕਹਿਣਾ ਚਾਹੁੰਦੇ ਰਾਜੀ? ਯੂ ਨੋ ਜੇ ਦੇਖਿਆ ਜਾਵੇ ਹੈ ਨਾ ਰਾਈਟ, ਜਦੋਂ ਆਪਾਂ ਡਾਕਟਰ ਅੰਬੇਦਕਰ ਦੀ ਗੱਲ ਕਰਦੇ ਆ ਰਾਈਟ, ਡਾਕਟਰ ਅੰਬੇਦਕਰ ਰਾਈਟ ਜਿਸ ਪੁਆਇੰਟ 'ਤੇ ਉਹਨਾਂ ਨੇ ਆਪਣੇ ਲਈ ਕੁਛ ਨਹੀਂ ਕੀਤਾ ਰਾਈਟ, ਉਹਨਾਂ ਨੇ ਜੋ ਕੀਤਾ ਆਪਣੀ ਕਮਿਊਨਿਟੀ ਲਈ ਕੀਤਾ, ਇੰਡੀਆ ਲਈ ਕੀਤਾ ਰਾਈਟ, ਸਿਰਫ ਆਪਣੀ ਕਮਿਊਨਿਟੀ ਲਈ ਸਾਰੇ ਇੰਡੀਆ ਲਈ ਕੀਤਾ ਰਾਈਟ। ਜੇ ਡਾਕਟਰ ਅੰਬੇਦਕਰ ਜਦੋਂ ਕਾਂਗਰਸ ਤੋਂ ਰਿਜ਼ਾਈਨ ਕਰ ਗਏ ਸੀਗੇ ਰਾਈਟ, ਉਸ ਟਾਈਮ 'ਤੇ ਵੀ ਚੁੱਪ ਕਰਕੇ ਉਹ ਆ ਕੇ UK ਆ ਕੇ ਜਾਂ ਅਮਰੀਕਾ ਆ ਕੇ ਆਪਣਾ ਪ੍ਰੈਕਟਿਸ ਕਰ ਸਕਦੇ, ਟੌਪ ਲਾਇਰ ਸੀਗਾ ਰਾਈਟ, ਉਹਨੂੰ ਵੈਰੀ ਵੈਰੀ ਗੁੱਡ, ਪਰ ਫਿਰ ਵੀ ਉਹ ਉੱਥੇ ਰਿਹਾ ਰਾਈਟ, ਇੰਡੀਆ 'ਚ ਰਿਹਾ, ਫਿਰ ਵੀ ਉਹੀ ਹੱਕਾਂ ਲਈ ਲੜਦਾ ਰਿਹਾ ਕਿ ਜਿਹੜਾ ਕੌਂਸਟੀਟਿਊਸ਼ਨ 'ਚ ਉਹਨ ਬਣਾਇਆ ਸੀਗਾ ਰਾਈਟ, ਲਿਖਿਆ ਸੀਗਾ ਰਾਈਟ। ਆਪਣਾ ਵੀ ਰਿਸਪੌਂਸਿਬਿਲਿਟੀ ਹੈ ਕਿਉਂਕਿ ਆਪਾਂ ਇਹਦਾ ਫਾਇਦਾ ਲੈ ਚੁੱਕੇ ਆ, ਆਪਾਂ ਇੱਥੇ ਬੈਠੇ ਆ ਇਸ ਕਰਕੇ, ਇਸ ਡਾਕੂਮੈਂਟ ਕਰਕੇ ਬੈਠੇ ਆ, ਆਪਾਂ ਡਾਕਟਰ ਅੰਬੇਦਕਰ ਕਰਕੇ ਬੈਠੇ ਆ। ਆਪਣਾ ਵੀ ਰਿਸਪੌਂਸਿਬਿਲਿਟੀ ਹੈ ਕਿ ਆਪਾਂ ਵੀ ਇਹਨੂੰ ਇੰਪਲੀਮੈਂਟੇਸ਼ਨ 'ਤੇ ਲਿਆਈਏ। ਜੇ ਆਪਾਂ ਕਿਹੜੇ ਤਰੀਕੇ ਆ, ਤੁਹਾਡਾ ਤੁਸੀਂ ਵੋਇਸ ਉਠਾਓ, ਵੋਇਸ ਤੁਹਾਨੂੰ ਹੁਣ ਮਿਲਿਆ ਆ ਰਾਈਟ, ਆਪਣੀ ਕਮਿਊਨਿਟੀ ਨੂੰ, ਸਾਰੀ ਕਮਿਊਨਿਟੀ ਨੂੰ ਮਿਲਿਆ ਆ ਅੱਜ ਜੋ ਕਾਂਸ਼ੀ TV ਆ। ਜ਼ਰੂਰੀ ਹੈ ਕਿ ਕਾਂਸ਼ੀ TV ਦਾ ਵੋਇਸ, ਤੁਹਾਡਾ ਵੋਇਸ, ਸਾਰਿਆਂ ਦਾ ਵੋਇਸ, ਜਿਨ੍ਹਾਂ ਦੇ ਜਿਹੜੇ ਉਸ ਸਿਸਟਮ ਨੂੰ ਫੋਲੋ ਕਰਦੇ ਆ, ਉਸ ਫਿਲੋਸਫੀ ਨੂੰ ਫੋਲੋ ਕਰਦੇ ਆ ਜੋ ਗੁਰੂ ਨਾਨਕ ਜੀ ਫੋਲੋ ਕਰਦੇ ਸੀ, ਜੋ ਗੁਰੂ ਰਵਿਦਾਸ ਜੀ ਫੋਲੋ ਕਰਦੇ ਸੀ, ਜੋ ਗੁਰੂ ਕਬੀਰ ਜੀ ਫੋਲੋ ਕਰਦੇ ਸੀ, ਐਂਡ ਡਾਕੂਮੈਂਟ ਕਰਕੇ ਉਹਨਾਂ ਨੂੰ ਸਾਨੂੰ ਉਸ ਰਸਤੇ 'ਤੇ ਲਾਉਣ ਦੀ ਕੋਸ਼ਿਸ਼ ਕੀਤੀ। ਸਾਡਾ ਵੀ ਰਿਸਪੌਂਸਿਬਿਲਿਟੀ ਬਣਦੀ ਕਿ ਆਪਾਂ ਉਹਨੂੰ ਅੱਗੇ ਵਧਾਈਏ, ਕਿ ਆਪਾਂ ਇੰਡੀਆ 'ਚ ਵੀ ਗੱਲ ਕਰੀਏ ਕਿ ਜਿਹੜੀ ਇੰਪਲੀਮੈਂਟੇਸ਼ਨ ਪੂਰੀ ਹੋਣੀ ਚਾਹੀਦੀ ਆ। ਐਂਡ ਇਹ ਵੀ ਆ ਕਿ ਜਿਹੜੇ ਉੱਥੋਂ ਗਲਤ ਚੀਜ਼ਾਂ ਆਈਆਂ, ਜਿਸ ਤਰ੍ਹਾਂ ਕਾਸਟ ਡਿਸਕ੍ਰਿਮੀਨੇਸ਼ਨ ਇੱਥੇ ਆਇਆ, ਉਹਨੂੰ ਵੀ ਬੰਦ ਕਰਨ ਦੀ ਕੋਸ਼ਿਸ਼ ਕਰੀਏ। ਉਹਦੇ ਬਾਰੇ ਆਪਾਂ ਨੈਕਸਟ ਟਾਈਮ ਗੱਲ ਕਰੂੰਗੇ। ਥੈਂਕ ਯੂ ਰਾਜ ਜੀ। ਡਾਕਟਰ ਅੰਬੇਡਕਰ ਨੇ ਕਿਹਾ ਸੀ ਕਿ ਅਸੀਂ ਦੁਨੀਆ ਵਿੱਚ ਲੜਾਈਆਂ ਲੜਦੇ ਹਾਂ, ਹਮੇਸ਼ਾ ਹੀ ਲੜਾਈਆਂ ਲੜਦੇ ਆ ਰਹੇ, ਪਰ ਉਹਨਾਂ ਨੇ ਕਿਹਾ ਸੀ ਇੱਕ ਪੈਨ ਦੇ ਨਾਲ ਤੁਸੀਂ ਇੱਕ ਬਹੁਤ ਵੱਡੀ ਲੜਾਈ ਲੜ ਸਕਦੇ ਹੋ। ਆਪਣੇ ਆਪ ਨੂੰ ਐਜੂਕੇਟ ਕਰੋ, ਯੂਨਾਈਟ ਕਰੋ, ਤਦ ਹੀ ਤੁਸੀਂ ਐਜੀਟੇਟ ਜਾਂ ਹੋ ਕੇ ਜਾਂ ਤੁਸੀਂ ਇਕੱਠੇ ਹੋ ਕੇ ਜੋ ਇੱਕ ਸਵੈਮਾਨ ਦੀ, ਜੋ ਇੱਕ ਉੱਚੇ ਤਰੀਕਿਆਂ ਦੇ ਨਾਲ, ਜੋ ਸਹੀ ਤਰੀਕੇ ਦੇ ਨਾਲ ਜੋ ਅਸੀਂ ਲੜਾਈ ਲੜ ਕੇ ਜੋ ਹੱਕਾਂ ਦੀ ਲੜਾਈ ਲੜਦੇ ਹਾਂ, ਉਹ ਪੈਨ ਤੋਂ ਸਿਵਾਏ ਨਹੀਂ ਲੜੀ ਜਾ ਸਕਦੀ। ਨਤਾਸ਼ਾ ਜੀ, ਐਜੂਕੇਟ, ਯੂਨਾਈਟ ਐਂਡ ਐਜੀਟੇਟ ਬਾਰੇ ਡਾਕਟਰ ਅੰਬੇਡਕਰ ਨੇ ਕੀ ਗੱਲ ਕੀਤੀ ਸੀ? ਨਤਾਸ਼ਾ ਜੀ। Just quickly, I think it's somewhat ironic to say that a document which provides for so much equality, liberty, and justice isn't actually celebrated today. And if you have a look in the media, there is no mention, or hardly any mention, very little mention of today being the day that India adopted the constitution. Dr. Ambedkar said, "Educate, unite, and agitate." And if we just put those, if we actually incorporate those into our daily lives, bit by bit, we can fulfill Guru Ravidass ji's idea of Begumpura, and of course we can create a world where there is equality and where there's humanity, there's justice and peace. And I would also just quickly like to say, whilst we have some time, that just to congratulate everybody on the birth anniversary of Guru Nanak ji. ਥੈਂਕ ਯੂ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੀ ਸਮੁੱਚੇ ਸਮਾਜ ਨੂੰ, ਸਮੁੱਚੀ ਦੁਨੀਆ ਨੂੰ ਲੱਖ ਲੱਖ ਵਧਾਈ ਹੋਵੇ। ਤੇ ਜੋ ਅੱਜ ਸਾਡਾ ਸੰਵਿਧਾਨ ਦਿਵਸ ਹੈ, ਕੌਂਸਟੀਟਿਊਸ਼ਨ ਡੇ ਹੈ, ਅਸੀਂ ਉਸ 'ਤੇ ਵੀ ਪੂਰੀ ਦੁਨੀਆ ਨੂੰ ਕੰਗਰੈਚੁਲੇਟ ਕਰਨਾ ਚਾਹੁੰਦੇ ਹਾਂ। ਆਓ ਆਪਾਂ ਇਸ ਦਿਨ ਇੱਕ ਹਿਸਟੋਰਿਕ ਦਿਨ ਬਣਾਈਏ। ਰਾਜ ਹਾਂਜੀ, ਥੈਂਕ ਯੂ ਰਵਿੰਦਰ, ਐਂਡ ਅਗੇਨ ਕੰਗਰੈਚੁਲੇਸ਼ਨਸ ਗੁਰੂ ਨਾਨਕ ਜੀ ਦੇ birth anniversary 'ਤੇ, ਐਂਡ let's hope we see a lot more of these.
ਥੈਂਕ ਯੂ। ਭਾਰਤ ਦੀ ਸਰਕਾਰ ਹੋਵੇ ਜਾਂ ਦੁਨੀਆ ਦੇ ਕਿਸੇ ਵੀ ਕੋਰਨ ਦੀ ਅਸੀਂ ਗੱਲ ਕਰੀਏ, ਜਦ ਤੱਕ ਅਸੀਂ ਉਸ ਚੀਜ਼ ਨੂੰ ਪਬਲਿਕ ਦੇ ਸਾਹਮਣੇ ਨਹੀਂ ਲੈ ਕੇ ਆਉਂਦੇ ਤਦ ਤੱਕ ਅਸੀਂ ਪਬਲਿਕ ਨੂੰ ਹਨੇਰੇ ਦੇ ਵਿੱਚ ਹੀ ਰੱਖ ਰਹੇ ਹਾਂ। ਅਗਰ ਅਸੀਂ ਹਨੇਰੇ ਤੋਂ ਦੂਰ ਹੋਣਾ ਹੈ, ਸਾਨੂੰ ਇਹੋ ਜਿਹੇ ਗੁਰੂ ਦੀ, ਇਹੋ ਜਿਹੇ ਪੀਰ ਦੀ, ਇਹੋ ਜਿਹੇ ਪੈਗੰਬਰ ਦੀ ਫਿਲਾਸਫੀ ਪੜ੍ਹਨ ਨੂੰ, ਸਾਨੂੰ ਸੁਣਨ ਨੂੰ ਜ਼ਰੂਰੀ ਚਾਹੀਦੀ ਹੈ, ਤਾਂ ਕਿ ਕਹਿੰਦੇ ਨੇ ਕਿ ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਇੱਤੇ ਚਾਨਣ ਹੁੰਦਿਆਂ ਗੁਰਬਿਨ ਘੋਰ ਅੰਧਾਰ। ਅਗਰ ਅਸੀਂ ਆਪਣੀ ਜ਼ਿੰਦਗੀ ਵਿੱਚੋਂ ਹਨੇਰੇ ਦੂਰ ਕਰਨੇ ਹਾਂ ਤਾਂ ਸਾਨੂੰ ਗੁਰੂਆਂ ਦੀ ਫਿਲਾਸਫੀ, ਗੁਰੂ ਦੀ ਬਾਣੀ, ਗੁਰੂ ਦੇ ਪਾਏ ਹੋਏ ਜੋ ਪੂਰਨੇ ਹਨ ਜਾਂ ਉਹਨਾਂ ਦੇ ਆਦੇਸ਼ ਹਨ ਜਾਂ ਉਹਨਾਂ ਦੇ ਕਹੇ ਹੋਏ ਸਲੋਕ ਹਨ, ਸਾਨੂੰ ਉਹਨਾਂ ਨੂੰ ਸਮਝ ਕੇ ਅਗਰ ਅਸੀਂ ਸਮਝਾਂਗੇ ਤਾਂ ਕੌਂਸਟੀਟਿਊਸ਼ਨ ਸਾਡੇ ਅੱਖਾਂ ਦੇ ਸਾਹਮਣੇ ਆਪਣੇ ਆਪ ਆ ਜਾਂਦਾ ਹੈ, ਬਰਾਬਰਤਾ ਆਪਣੇ ਆਪ ਸਾਡੇ ਸਾਹਮਣੇ ਆ ਜਾਂਦੀ ਹੈ। ਇਕੁਐਲਿਟੀ, ਭਾਈਚਾਰਾ, ਰਿਸਪੈਕਟ, ਸੈਲਫ ਰਿਸਪੈਕਟ, ਡਿਗਨੀਫਾਈਡ ਲਾਈਫ ਰਹਿਣ ਦੀ ਜੋ ਇੱਕ ਹੱਕ ਸਾਨੂੰ ਲੈ ਕੇ ਦਿੱਤਾ ਸੀ, ਉਹਨਾਂ ਹੱਕਾਂ ਦੇ ਲਈ ਅਸੀਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਵੀ ਧੰਨਵਾਦ ਕਰਦੇ ਹਾਂ। ਅੱਜ ਲਈ ਇੰਨਾ ਹੀ ਕਾਫੀ। ਮੇਰੇ ਵੱਲੋਂ, ਰਾਜ ਵੱਲੋਂ ਤੇ ਨਤਾਸ਼ਾ ਵੱਲੋਂ ਆਪ ਸਾਰਿਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।